बिन देखे उपजय नहीं आसा, जो दिसै सो होए विनाशा। मुख तौर दे उत्ते दो जणियां दी गल इत्थे कीती गई है। एक ते कीती गई है दुनिया दी गल कि दुनिया दे विच की नियम चलदा पिया है। दूजी गल कीती गई है कि भगत दा नियम की है, भगत दी जिंदगी की है। और इनू ही इस शब्द दे विच दुविधा आख्या गया है। तो दुविधा उस तीसरे बंदे की है जिहड़ा सारी जिंदगी यही सोचता रहिंदा है कि मैं दुनिया वाले रस्ते दे उत्ते चलां कि मैं भगत वाले रस्ते दे उत्ते तुरां। रस्ते दो ही ने, एक दुनिया वाला है, एक है भगत वाला रस्ता। वो इस शब्द दे विच आवेगा। भगत अपने रस्ते तुरिया जाता है, दुनियादार दुनिया के रस्ते उत्ते तुरिया जाता है। जिहड़ा विच तीसरा बंदा हुंदा ना, उहदे सामने दोवें रस्ते हुंदे ने भी उहने उहदे सामने भगती वाला रस्ता भी है, उहदे सामने दुनिया वाला रस्ता भी है। इस करके उहदे कोल अक्सर दुविधा हुंदी है कि मैं रस्ता किहड़ा चुणां, मैं किहड़े रस्ते ते तुरां। उह दो क दिन ते भगती वाला रस्ता चुण लैंदा है, फिर वापस आके फिर दुनिया वाला रस्ता चुण लैंदा। फिर उहनूं जदों दुनिया दे विच्चों कोई ठोकर लगती है, कोई सट जी लगती है, कितें ख्याल जिहा अपना पक जांदा भी नहीं इह रस्ता सही नहीं हैगा, उह फिर थोड़ा जिहा धार्मिक रस्ते उत्ते आ जांदा। 10 क दिन फिर इत्थे ला जांदा है, फिर वापस उत्थे ही जा के डिग पैंदा। इहनूं कहा जांदा है दुविधा दे विच जीणा। तुरदा रहा कदी इधर कदी इधर कदी इधर कदी इधर, पार नहीं लगा क्योंकि उहदे सामने रस्ते ही दो सी। चलो रस्ता एक हुंदा फिर तो ऑप्शन ही खत्म सी, भी दूजा चुणिया ही नहीं सी जाण। उहदे सामने दो रस्ते सी ते बाबा रविदास कहिंदे ने भी उही असल दे विच बंदा है, साधु है, गुरमुख है, जिन्हें यह दुविधा खत्म कर ली है। नहीं तो सारे जाने समझ लो दुविधा दे विच ही जींदे ने, सारे जाने दुविधा दे विच ही। इस करके मैं बेनती की है भी यह बड़ा कीमती जिहा साडा उपदेश है, गुरु बख्श लवे ते इहनू समझण की कोशिश करिए। उन्होंने संसार की पहिलां गल कीती कि संसार दे विच की नियम चलदा है। बिन देखे उपजै नहीं आसा। कोई भी चीज जिहदी इच्छा साडे मन दे विच आई है भी आह चीज मेरे कोल होवे, आह चीज मैं खरीदनी है, आह चीज मैं लैनी है, इहदी इच्छा कित्थों पैदा होंदी? वेख के पैदा होंदी है भी आह चीज मैं वेखी है, यह मैं लै के आउणी है। चाहे वह समझ लो किसी के घर वेख लई, चाहे वह फोन के उत्ते वेख लई, जे इन्हां दे उत्ते भी नहीं वेखी तो मान लो बंदे नूं सुपना ही आ गया किसी चीज का, सुपने दे विच भी वेख ली, किते ना किते उस चीज का आइडिया, उहदा दृश्य वह बंदे दे दिमाग दे विच आया तो उहदे मन दे विच आस एक पैदा हो गई, इहदे घर दे विच आ चीज है, मैं भी इहदे वर्गी चीज ही लैके आवां। इस करके तुसीं वेख लो डिजाइन साडियां घरां च वख-वख हो सकदे ने, चीजां लगभग सेम ही होंदियां, बैड सारियां घरां दे विच ने, डिजाइन वख हो सकदे ने, बाकी चीजा ने, भांडे सारिया के घर के डिजाइन वक् वक् हो सकते हैं। की आइडिया है? सिर्फ एक समझ लो कि वेखण नूं जां कहण नूं कि एक विलक्षणता लगती है कि आह चीज उहदे नालों वक्री है, कुछ भी नहीं है, सेम ही है सारा। गड्डी है, उहदे कोल दूजी है, इहदे कोल पहली है, बस की फर्क है, तो गड्डी है ना। कित्थों आइडिया पैदा होया? आइडिया सारा यही पैदा हो रहा है कि वेख के एक इच्छा पैदा होंदी है। उही बच्चा हुंदा तुसीं वेख लो चुप करके तुरिया जांदा, दुकान दे सामने खिडौना टंगिया नजर आया नहीं, दे उहने चीक झड़ा पाया नहीं, कदे सिर्फ इस करके वेख के नजर आ गया। उसे बच्चे तो लैके जिहदे लई खिडौना बहुत कुछ हुंदा, फिर जदों साडी जिंदगी आ जांदी आ फिर खिडौणियां ते गुजारा नहीं ना हुंदा, फिर सानूं असली चीजां दे नाल वाह पै जांदा, फिर असली चीजां दी इच्छा। और इसे करके मार्केट दा नियम की है? मार्केट कहिंदी है बंदे नूं चीजां दिखाओ, चीजां बंदा वेखेगा, बंदे दे अपने आप ही इच्छा पैदा हो जाएगी कि चलो खरीद ही लईए। गुरु बख्श लवे इसे करके चीजां दुकानां दे अंदर भी तो लगाईआं जा सकदियां ने, वेचण वालीआं चीजां तां दुकानां दे बाहर लगियां ही नहीं हुंदियां। जो उन्हां ने दुकान दे विच मटीरियल देना हुंदा है वह बहुत रेयर चांस हुंदा भी बाहर लगा मटीरियल देणगे, मटीरियल तो अंदर पिया हुंदा जिहड़ा उन्हां ने वेचना हुंदा, पर क्यों लगाया था? सिर्फ इस करके भी लंघदा बंदा जिहड़ा है उहदी निगाह दे विच पवे, उहनूं नजर आवे भी हाँ एक बार उहदे अंदर इच्छा पै जाए। बिन देखे उपजै नहीं आसा, वेखेगा नहीं तो उहनूं इच्छा भी नहीं पैदा होणी, वेखेगा तो उहनूं चाह भी नहीं चढ़ना, कोई खिच नहीं सी, बस वेख लिया तो खिच पैदा हो गई, लै के जाणा है।
ਇਹਨੂੰ ਇੱਦਾਂ ਵੀ ਕਹਿ ਲਈਏ ਵੀ ਸਾਡੇ ਜਿਹੜੇ ਮੋਬਾਈਲ ਨੇ ਇਹਨਾਂ ਦੇ ਵਿੱਚ ਐਡ ਸਿਸਟਮ ਚੱਲਦਾ। ਅਸੀਂ ਬਹੁਤੇ ਪ੍ਰੋਡਕਟਸ ਜਿਹੜੇ ਖਰੀਦਦੇ ਹਾਂ ਉਹ ਤੁਸੀਂ ਕਿਤੇ ਵੇਖਿਓ ਉਹ ਹਮੇਸ਼ਾ ਬੰਦੇ ਨੇ ਉਹਨਾਂ ਦੇ ਬਾਰੇ ਜਾਂ ਤਾਂ ਮਸ਼ਹੂਰੀ ਵੇਖੀ ਹੈ ਜਾਂ ਉਹਨਾਂ ਦੇ ਬਾਰੇ ਪੜ੍ਹਿਆ ਸੁਣਿਆ ਜ਼ਿਆਦਾ ਸੀ ਅਤੇ ਦਿਮਾਗ ਇਸੇ ਗੱਲ ਦੇ ਉੱਤੇ ਘੁੰਮ ਗਿਆ ਵੀ ਇਹੀ ਜਾ ਕੇ ਲੈਣਾ। ਮੈਂ ਇਹ ਨਹੀਂ ਕਹਿੰਦਾ ਕਿ ਗਲਤ ਹੈ, ਉਹ ਮੈਂਟੈਲਿਟੀ ਹੈ ਵੀ ਅਸੀਂ ਚੀਜ਼ ਵੇਖਾਂਗੇ ਅਤੇ ਖਰੀਦਾਂਗੇ। ਅਤੇ ਇਸ ਕਰਕੇ ਮਾਰਕੀਟ ਆਖਦੀ ਹੈ ਕਿ ਜਦੋਂ ਬੰਦਾ ਵੇਖੀ ਹੋਈ ਚੀਜ਼ ਖਰੀਦਦਾ ਪਿਆ ਹੈ ਅਤੇ ਕਿਉਂ ਨਾ ਇਹਦੀਆਂ ਅੱਖਾਂ ਦੇ ਅੱਗੇ ਚੀਜ਼ਾਂ ਹੀ ਇੰਨੀਆਂ ਕਰ ਦਿੱਤੀਆਂ ਜਾਣ ਕਿ ਬੰਦਾ ਖਰੀਦਦਾ ਹੀ ਰਹੇ, ਬੰਦਾ ਖਰੀਦਦਾ ਹੀ ਰਹੇ। ਇਸ ਕਰਕੇ ਤੁਸੀਂ ਸੋਸ਼ਲ ਮੀਡੀਆ ਯੂਜ਼ ਕਰਦੇ ਹੋਵੋਗੇ, ਉਹਦੇ ਵਿਰਲੇ ਪਲੇਟਫਾਰਮਸ ਨੇ ਜਿਹੜੇ ਐਡਸ ਤੋਂ ਬਿਨਾਂ ਨੇ, ਸਾਰੇ ਹੀ ਐਡਸ ਦਿੰਦੇ ਨੇ ਸਾਰੇ। ਪਹਿਲਾਂ ਕਿਉਂਕਿ ਮੋਬਾਈਲ ਘੱਟ ਹੁੰਦੇ ਸੀ ਉਹ ਐਡਸ ਟੀ ਵੀ ਦੇ ਉੱਤੇ ਆਉਂਦੀਆਂ ਸੀ, ਹੁਣ ਉਹ ਚੀਜ਼ਾਂ ਜਿਹੜੀਆਂ ਵੇਖ ਲਓ ਉਹ ਸਾਰੀਆਂ ਕਿੱਥੇ ਆਉਣ ਲੱਗ ਪਈਆਂ ਨੇ, ਉਹ ਸਾਰੀਆਂ ਸਾਡੇ ਮੋਬਾਈਲ ਦੇ ਉੱਤੇ ਆ ਗਈਆਂ। ਕਿਹੜੀ ਚੀਜ਼ ਹੈ? ਸਿਰਫ ਇਸ ਕਰਕੇ ਕਿ ਮੰਨ ਲਓ ਆਪਾਂ ਕੁਝ ਵੇਖਦੇ ਪਏ ਹਾਂ ਉਹਦੇ ਵਿੱਚ ਐਡ ਆ ਗਏ। ਕਾਹਦੇ ਲਈ? ਵੀ ਵੇਖਣ ਵਾਲੇ ਨੂੰ ਦੱਸਣਾ ਹੈ ਵੀ ਤੂੰ ਆਹ ਖਰੀਦ ਲੈ, ਤੇਰੀਆਂ ਅੱਖਾਂ ਦੇ ਅੱਗੇ। ਦੁਨੀਆਂ ਦਾ ਹੀ ਨਿਯਮ ਚੱਲਦਾ ਹੈ ਔਰ ਚੱਲਦਾ ਵੀ ਰਹੇਗਾ, ਚੱਲਣਾ ਚਾਹੀਦਾ ਹੈ, ਇਹ ਕੋਈ ਵੱਡਾ ਮਸਲਾ ਨਹੀਂ ਹੈ। ਪਰ ਦੁਨੀਆਂ ਦੇ ਵਿੱਚ ਕੀ ਇੱਛਾ ਹੈ? ਮੈਂ ਚੀਜ਼ ਨੂੰ ਵੇਖਿਆ, ਮੇਰੇ ਅੰਦਰ ਇੱਛਾ ਪੈਦਾ ਹੋ ਗਈ। ਬਿਨ ਦੇਖੇ ਉਪਜੈ ਨਹੀਂ ਆਸਾ। ਜੋ ਚੀਜ਼ ਅਸੀਂ ਅਜੇ ਵੇਖੀ ਹੀ ਨਹੀਂ ਉਹਦੀ ਇੱਛਾ ਵੀ ਨਹੀਂ ਪੈਦਾ ਹੋਈ ਹੋਵੇ, ਕਿਉਂਕਿ ਉਹ ਵੇਖਿਆ ਨਹੀਂ ਤਾਂ ਇੱਛਾ ਵੀ ਪੈਦਾ ਹੋਣੀ ਸੀ। ਫਿਰ ਨਾਲ ਉਹਨਾਂ ਨੇ ਇਹ ਗੱਲ ਆਖੀ ਵੀ ਜੇਕਰ ਇਹੀ ਨਿਯਮ ਅਸੀਂ ਰੱਬ ਦੇ ਉੱਤੇ ਲਾਗੂ ਕਰ ਦਈਏ ਵੀ ਦੁਨੀਆਂ ਦੇ ਵਿੱਚ ਮੈਂ ਕੱਪੜਾ ਵੇਖਿਆ ਤੇ ਕੱਪੜਾ ਖਰੀਦ ਲਿਆ, ਗੱਡੀ ਵੇਖੀ ਗੱਡੀ ਖਰੀਦ ਲਈ, ਘਰ ਵੇਖਿਆ ਘਰ ਖਰੀਦ ਲਿਆ, ਮਟੀਰੀਅਲ ਵੇਖਿਆ ਮਟੀਰੀਅਲ ਖਰੀਦ ਲਿਆ, ਤੇ ਜੇ ਮੈਨੂੰ ਕੋਈ ਕਹੇ ਵੀ ਰੱਬ ਦੀ ਭਗਤੀ ਕਰ ਤੇ ਮੈਂ ਰੱਬ ਉੱਤੇ ਵੀ ਇਹ ਨਿਯਮ ਲਾਗੂ ਕਰ ਦੇਵਾਂ ਵੀ ਰੱਬ ਵੇਖਾਂਗਾ ਤੇ ਫਿਰ ਭਗਤੀ ਕਰਾਂਗਾ। ਜੇ ਮੈਂ ਦੁਨੀਆਂ ਦਾ ਤਾਂ ਇਹ ਨਿਯਮ ਹੈ ਨਾ ਵੀ ਜੋ ਵੇਖਦਾ ਪਿਆ ਹਾਂ ਉਹਨੂੰ ਖਰੀਦਣ ਲਈ ਤੁਰਿਆ ਪਿਆ ਵੀ ਹਾਂ ਮੈਂ ਵੇਖਿਆ ਹੈ ਤੇ ਮੇਰੇ ਅੰਦਰ ਇੱਛਾ ਇਹਨੂੰ ਪਾ ਲਵਾਂ, ਰੱਬ ਦੇ ਉੱਤੇ ਤਾਂ ਇਹ ਨਿਯਮ ਲਾਗੂ ਹੀ ਨਹੀਂ ਹੁੰਦਾ। ਉਹ ਨਾ ਇਹਨਾਂ ਅੱਖਾਂ ਦੇ ਨਾਲ ਨਜ਼ਰ ਆਉਂਦਾ, ਨਾ ਇਹਨਾਂ ਕੰਨਾਂ ਦੇ ਨਾਲ ਸੁਣਿਆ ਜਾਂਦਾ, ਜੋ ਵੇਖਿਆ ਸੁਣਿਆ ਹੀ ਨਹੀਂ ਜਾ ਰਿਹਾ ਉਹਨੂੰ ਮਰਦ ਕਹਿੰਦੇ ਫਿਰ ਕਿੱਦਾਂ ਪਾਇਆ ਜਾ ਸਕਦਾ? ਤੇ ਜੇ ਉਹਨੂੰ ਇਸ ਇੱਛਾ ਦੇ ਵਿੱਚ ਲੈ ਕੇ ਚੱਲਣਾ ਹੈ ਵੀ ਜਿੱਦਾਂ ਬਾਕੀ ਚੀਜ਼ਾਂ ਦਿਸਦੀਆਂ ਨੇ ਤੇ ਇੱਦਾਂ ਮੈਂ ਪਾ ਲਵਾਂ, ਤੇ ਬਾਬਾ ਰਵਿਦਾਸ ਕਹਿੰਦੇ ਜੋ ਦਿਸੈ ਸੋ ਹੋਏ ਬਿਨਾਸਾ। ਜੋ ਦਿਸਦਾ ਹੈ ਉਹ ਤੇ ਨਾਸ਼ ਹੋ ਜਾਂਦਾ ਹੈ, ਤੇ ਜੋ ਨਾਸ਼ ਹੋ ਗਿਆ ਉਹਨੂੰ ਤਾਂ ਗੁਰਮਤਿ ਨੇ ਰੱਬ ਹੀ ਨਹੀਂ ਮੰਨਿਆ, ਜੋ ਖਤਮ ਹੋ ਗਿਆ ਹੈ ਉਹਨੂੰ ਗੁਰਮਤਿ ਰੱਬ ਹੀ ਨਹੀਂ ਮੰਨਿਆ। ਫਿਰ ਇਹਨੂੰ ਸਮਝ ਲਈਏ, ਬਾਹਰੀ ਤੌਰ ਦੇ ਉੱਤੇ ਜਿਹੜੀ ਚੀਜ਼ ਵੇਖਾਂਗੇ ਉਹੀ ਚੀਜ਼ ਜਿਹੜੀ ਹੈ ਨਾ ਉਹ ਖਰੀਦਣ ਦੀ ਇੱਛਾ ਹੁੰਦੀ ਹੈ। ਸਾਡੇ ਕੱਪੜੇ ਨੇ ਮੰਨ ਲਓ, ਮਹਾਰਾਜ ਬਖਸ਼ ਲਵੇ, ਸਾਡੇ ਵੱਡਿਆਂ ਦੇ ਕੱਪੜੇ ਦੇ ਵਿੱਚ ਤੇ ਆਉਣ ਵਾਲੀ ਜਨਰੇਸ਼ਨ ਦੇ ਕੱਪੜਿਆਂ 'ਚ ਫਰਕ ਕਿਉਂ ਹੈ? ਇਹ ਨਹੀਂ ਕਹਿੰਦਾ ਵੀ ਕੋਈ ਚੰਗਾ ਬੁਰਾ ਹੋਣਾ, ਉਹ ਵੱਖਰੀ ਗੱਲ ਹੈ, ਡਰੈਸ ਸੈਂਸ ਹੋਣੀ ਚਾਹੀਦੀ ਹੈ, ਬਸ ਇੰਨੀ ਗੱਲ ਹੈ, ਇਸ ਤੋਂ ਵੱਧ ਕੋਈ ਗੱਲ ਨਹੀਂ ਹੈ। ਪਰ ਕਿਉਂ ਫਰਕ ਹੈ? ਇੱਕ ਜਣਾ ਸਕਰੀਨ ਤੋਂ ਵੇਖ ਕੇ ਕਾਪੀ ਕਰਦਾ ਪਿਆ ਵੀ ਜੋ ਸਕਰੀਨਸ ਦੇ ਉੱਤੇ ਦਿਖਾਏ ਜਾਂਦੇ ਨੇ ਨਾ ਇਹਨਾਂ ਨੂੰ ਮੈਂ ਪਾਉਣਾ, ਬੰਦੇ ਹੋਣ, ਬੀਬੀਆਂ ਹੋਣ, ਕੋਈ ਵੀ ਹੋ ਸਕੇ, ਉਹਨੇ ਸਕਰੀਨ ਨੂੰ ਕਾਪੀ ਕੀਤਾ ਹੋਇਆ, ਉਹਨੂੰ ਉਹਦੇ ਵੱਲ ਵੇਖ ਕੇ ਆਸਾ ਪੈਦਾ ਹੁੰਦੀ ਹੈ ਜੋ ਇਹ ਕਰਦਾ ਹੈ ਉਹਨੂੰ ਮੈਂ ਕਰਨਾ ਹੈ ਆਪਣੀ ਜ਼ਿੰਦਗੀ ਦੇ ਵਿੱਚ। ਜਿਨ੍ਹਾਂ ਨੇ ਸਕਰੀਨ ਵੇਖੀ ਨਹੀਂ ਸੀ ਉਹਨਾਂ ਨੂੰ ਅਜੇ ਵੀ ਤੁਸੀਂ ਕਹਿ ਲਓ ਕਹਿੰਦੇ ਕੋਈ ਗੱਲ ਨਹੀਂ, ਜਿਹੜੇ ਮਰਜ਼ੀ ਪਾ ਲਓ, ਫਿਰ ਕਿਹੜੀ ਵੱਡੀ ਗੱਲ, ਕੀ ਫਰਕ ਆ ਗਿਆ? ਵੇਖਣ ਦਾ ਤੇ ਨਾ ਵੇਖਣ ਦਾ ਇੰਨਾ ਫਰਕ ਪੈਂਦਾ। ਤੇ ਇਹ ਨਿਯਮ ਜੇ ਰੱਬ ਦੇ ਰਸਤੇ ਦੇ ਉੱਤੇ ਲਾਗੂ ਕਰ ਦਈਏ ਤੇ ਇਹਦਾ ਮਤਲਬ ਹੈ ਵੀ ਜਿਹੜੀ ਚੀਜ਼ ਵੇਖੀ ਸੀ ਉਹ ਵੇਖਦਿਆਂ ਹੀ ਬਾਬਾ ਰਵਿਦਾਸ ਕਹਿੰਦੇ ਉਸੇ ਵੇਲੇ ਤੇ ਪੁਰਾਣੀ ਹੋਈ ਜਾ ਰਹੀ ਹੈ। ਅੱਜ ਕੱਪੜਾ ਜਿਹੜਾ ਲਿਆ ਹੈ ਉਹ ਅੱਜ ਤੋਂ 10 ਸਾਲਾਂ ਬਾਅਦ ਤੇ ਉਦਾਂ ਦਾ ਨਹੀਂ ਰਹਿਣਾ, ਪਾਵਾਂ ਨਾ ਪਾਵਾਂ ਉਦੋਂ ਉਦੋਂ ਖਰਾਬ ਹੋਈ ਜਾਣਾ। ਜੋ ਚੀਜ਼ ਅੱਜ ਲੈ ਲਈ ਹੈ ਅੱਜ ਤੋਂ 10 ਸਾਲਾਂ ਬਾਅਦ ਤੇ ਉਦਾਂ ਦੀ ਨਹੀਂ ਰਹਿਣੀ, ਜੋ ਦਿਸਦਾ ਹੈ ਉਹ ਨਾਸ਼ ਹੋ ਜਾਵੇਗਾ। ਤੇ ਜੇ ਹਰ ਇੱਕ ਦਿਸਦੀ ਚੀਜ਼ ਨੂੰ ਮੈਂ ਆਪਣੇ ਵੱਲ ਲੈ ਕੇ ਆਉਣਾ ਹਾਂ ਵੀ ਆਹ ਚੀਜ਼ ਦਿਸਦੀ ਹੈ ਤਾਂ ਮੈਂ ਖਰੀਦਣੀ ਹੈ, ਜੇ ਮੈਂ ਰੱਬ ਨੂੰ ਵੇਖ ਮੈਂ ਰੱਬ ਦਿਸੇਗਾ ਤੇ ਫਿਰ ਰੱਬ ਨੂੰ ਪਾਵਾਂਗਾ, ਤੇ ਬਾਬਾ ਰਵਿਦਾਸ ਕਹਿੰਦੇ ਫਿਰ ਦਿਸਦਾ ਰੱਬ ਤੇ ਛੇਤੀ ਨਾਸ਼ ਹੋ ਜਾਵੇਗਾ, ਉਹ ਮੇਰੇ ਤੋਂ ਵੀ ਪਹਿਲਾਂ ਭਾਵੇਂ ਖਤਮ ਹੋ ਗਏ। ਤੇ ਜਿਹੜਾ ਨਾਸ਼ ਹੋ ਗਿਆ ਰੱਬ ਕਾਹਦਾ ਹੋਇਆ? ਫਿਰ ਉਹ ਆਦ ਸੱਚ ਜੁਗਾਦ ਸੱਚ ਤੇ ਨਹੀਂ ਰਹੇ। ਇਸ ਕਰਕੇ ਉਹਨਾਂ ਨੇ ਆਖਿਆ ਵੀ ਭਾਈ ਜਿਹੜਾ ਦੁਨੀਆਂ ਦਾ ਰਸਤਾ ਹੈ ਰੱਬੀ ਰਸਤਾ ਉਹ ਨਹੀਂ ਹੈ। ਜੋ ਦਿਸੈ ਸੋ ਹੋਏ ਬਿਨਾਸਾ। ਫਿਰ ਉਹਨਾਂ ਨੇ ਆਖਿਆ ਵੀ ਇੱਕ ਰਸਤਾ ਹੈ ਅਕਾਲ ਪੁਰਖ ਵਾਹਿਗੁਰੂ ਦਾ, ਭਗਤ ਦਾ ਜਿਹੜਾ ਰਸਤਾ ਹੈ ਉਹ ਕੀ ਹੈ? ਵਰਨ ਸਹਿਤ ਜੋ ਜਾਪੈ ਨਾਮ। ਉਹ ਕਹਿੰਦੇ ਨੇ, ਵੈਸੇ ਇਸ ਪੰਕਤੀ ਦੇ ਅਰਥ ਲਗਭਗ ਹਰ ਟੀਕਾਕਾਰ ਨੇ ਵੱਖਰੇ ਵੱਖਰੇ ਕੀਤੇ। ਕਈਆਂ ਨੇ ਇਹਨੂੰ ਵਰਨ ਦਾ ਅਰਥ ਆਸ਼ਰਮ ਵਾਲੇ ਪਾਸੇ ਤੋਂ ਕੀਤਾ ਹੈ ਵੀ ਕਿਸੇ ਵੀ ਵਰਨ ਦਾ ਹੋਵੇ ਤੇ ਨਾਮ ਜਪਦਾ ਹੋਵੇ। ਕਈਆਂ ਨੇ ਅਰਥ ਕੀਤੇ ਨੇ ਵੀ ਸਿਧਾਂਤ ਦੇ ਨਾਲ ਨਾਮ ਜਪੇ। ਕਈਆਂ ਨੇ ਇਹ ਅਰਥ ਕੀਤੇ ਨੇ ਵੀ ਵਰਣਨ ਕਰਕੇ ਰੱਬ ਦਾ ਨਾਮ ਜਪੇ। ਹਰ ਇੱਕ ਦੇ ਅਰਥ ਆਪਣੇ ਆਪਣੇ ਨੇ, ਉਹਨਾਂ ਦੀ ਆਪਣੀ ਆਪਣੀ ਸਮਝ। ਅਸੀਂ ਕਿਸ ਭਾਵ ਦੇ ਵਿੱਚ ਲੈ ਕੇ ਜਾਣਾ ਹੈ ਇਸ ਗੱਲ ਨੂੰ? ਅਸੀਂ ਸਿਰਫ ਇੰਨਾ ਸਮਝਣਾ ਹੈ ਵੀ ਇੱਕ ਰਸਤਾ ਹੈ ਦੁਨੀਆਂ ਦਾ। ਅਤੇ ਆਮ ਕਰਕੇ ਬੰਦਾ ਇਹ ਸੋਚਦਾ ਵੀ ਜਿੱਦਾਂ ਬਾਕੀ ਚੀਜ਼ਾਂ ਵੇਖ ਕੇ ਪਾਈਆਂ ਜਾਂਦੀਆਂ ਨੇ ਇੱਦਾਂ ਰੱਬ ਵੀ ਸ਼ਾਇਦ ਵੇਖ ਕੇ ਪਾਇਆ ਜਾਂਦਾ।
इसे करके बहुते कहणगे भी रब का जिहड़ा जाप करिया करो तुसीं रब रब करिया करो कहिंदा भी तूं वेख्या रब हुण तुहाड़ी झोली च लिया के बिठाईए तो फिर ही यकीन आवेगा भी हैगा उहनां नूं हर एक चीज़ दे उत्ते इदां यकीन होया पिया अपनी जिहड़ी जिंदगी दे नियम ने उहनां ने रब दे उत्ते भी लागू कर दित्ते भी दिसेगा तो फिर रब दे वल जावांगे ते बाबा रविदास कहिंदे जो दिस गया उहते अज नहीं ते कल खत्म हो जावेगा तो बुढ़ा भी हो जावेगा उह ते फिर खत्म भी हो जावेगा जिहड़ा बुढ़ा हो गया हुण उह कहिंदे ने भी तीजा जिहड़ा दूजा रस्ता है उह है भगत दा वर्ण सहित जो जप है नाम भगत दे कोल सिर्फ एक चीज़ है गुरमुख दे कोल सिर्फ एक चीज़ है गुरु नानक साहिब महाराज कहिंदे ने उह है सिर्फ नाम वह है उहदी सिफत चलो असीं संखेप कर दईए तो मैं बेनती करांगा अखर औखे पर जे पकड़ दे विच आ गए तो गल थोड़ी जी ज़्यादा क्लीयर हो जाएगी साडा बड़ा रस्ता बदल सकता है सानू अध्यात्म नूं समझण दा गुरमत नूं समझण दा महाराज कहिंदे ने अखरी नाम अखरी साला अखरी ज्ञान गीत गुणगा अखरी लिखण बोलण बाण अखरा सिर संजोग वखाण जिन इह लिखे तिस सिर नाए साडे कोल जेकर असीं कहीए कि रब वाले रस्ते दे उत्ते चलना है रब दे रस्ते उत्ते चलण लई साडे कोल की है ते गुरु साहिब कहिंदे साडे कोल सिर्फ अखर ने अखर ने अखर दा मतलब की है अखर दा मतलब इक ते इह है जो साडे सामने लिखिआ पिआ पर इह अखर भी पुराणा हो जांदा जो अज गुटका साहिब असीं खरीदिआ है 20 सालां बाद 40 सालां बाद पुराणा हो जावेगा अखर बजुर्ग हो जावेगा पर जिदा मैं अक्सर बेनती करता हूं ना भी 20 साल बाद फिर तुसी जपजी साहब दा गुटका साहब लेके आजोगे तो जपजी साहब तो पुराना नहीं होंदा जपजी साहब नवा ही रह जांदा अखर पुराना हो सकता है अखर दे विचों जिहड़ी समझ पैदा हुंदी है ना वह कदी पुरानी नहीं हुंदी हुण महाराज ने कहा साडे कोल अखर है बस साडे कोल अखर तो उत्ते कुछ नहीं है अखरी नाम साडे कोल सिर्फ अखर है कहण दे लई अखरी साला सिर्फ अखरां दे नाल उहदी सिफत सलाह कर सकदी अखरी ज्ञान गीत गुण गा अखरां दे नाल उहदा गीत गाया जा सकता है अखर कदी पुराना नहीं हुंदा इस गल नूं तुसीं वेख लो मैं फिर कह दिया लिखत पुराणी हो जाती है जपजी साहिब पुराना नहीं हुंदा हुण दूजे पासे भगत दे कोल रस्ता की है भगत इदां नहीं कह रहा भी मैनू नज़र आवेगा तो फिर मैं तुरना इहनूं तां इदां कहा जांदा हुंदा है जे गल पकड़ दे विच आ जावे ते बाहर दी दुनिया दा नियम इह है भी तुहाडे कोल प्रतख प्रमाण है वैसे प्रमाण दीआं किस्मां ने सिर्फ असीं एक प्रतख प्रमाण की गल कर लईए किसे गल नूं सिद्ध करना है तो आपां कहांगे जी प्रतख प्रमाण है शब्द प्रमाण भी हुंदा है एक हुंदा है प्रतख प्रमाण प्रतख प्रमाण भी मैं कह दवां जी जिस स्टेज उत्ते मैं बैठा इहदी चिट्टे रंग की चादर है कोई बंदा कहे मैं नहीं मानदा उह लिया के विखा दूंगा भी प्रतख तौर ते नज़र ते आ रही है भी चिट्टे रंग की है प्रतख है सारा जो इत्थे नज़र आ रहा है यह सारा प्रतख प्रमाण है इस करके कितने कितने बोलिया भी जाता भी प्रतख न प्रमाण की पता भी रुमाला साहब नी जड़ा है वह नीले रंग का है वैसी जाए कोई प्रतख तो है भी नीले रंग का है अपने कपड़े साढ़े प्रतख तो है भी कि रंग ये बारे तो कोई दो राय हो ही नहीं सकती क्योंकि प्रतख है सारा हम दुविधा कितने पैदा होगी दुविधा उत्थे पैदा होगी जिते चीज सामने नहीं है मैं कह जी बाहर जोड़ा है वह चंद्रमा चढ़ गया होगा चढ़िया है कि नहीं चढ़िया ये बारे दुविधा ही है नज़र आ रहा कि नहीं आ रहा ये बारे दुविधा ही है क्योंकि ये प्रतख नहीं है हाँ प्रतख हो जाएगा तो फिर होर गल है दुनिया का जिन्ना भी ज्ञान है ये सारा समझ लो भी प्रतख के उत्ते खड़ा होया भी प्रतख होगा तो सिद्ध कर लिया जाएगा भी हाँ ये है जो प्रतख नहीं होया उन्होंने अजे बहुत बार ज्ञान भी नहीं मनिया जाता कहते नहीं है तो इल्यूजन है समझ लो कि कल्पित गल् ने कहते एवं गल् बनाई हुई ने तो अगर कुछ नहीं भगत कह रहा है भी इस रस्ते का जिन्हों गुरबाणी ने एको पंक्ति च बोलिया है भगता ते सह सारियां जोड़ कदे ना आया संसारी बंदा कहता मैं दिस की चीज़ पर यकीन करना भगत कहता भी तेनों यकीन पहला करना पवेगा दिसेगा बाद दे विच सुभाविक जी गल है मैं मेरे कमरा साढ़े घर का बंद होवे तो उहदे विच कोई चीज़ पई होवे ते मैं किसी नूं आखां भी वो कमरे की लाइट बंद है पर तू आइडिया ला लै कि इन्ने स्टैप लैके अगे जाना ही फिर तू थोड़ा जा लैफ्ट होई तो वो चीज़ उत्थे पई होगी तू चुक के लैके आए हूँ वो कवे भी पहला मैंने विखा तो मैं फिर चीज़ लैके आव नज़र ही नहीं आ सकती वो फिर की करता शब्द प्रमाण नहीं शब्द के आसरे मेरे आखे लग के तुरद आखे लग के तुरद तुम एक कमरे के बैठे दूजे कमरे के पई चीज़ कह देंगे वो उत्थे चीज़ पई है जाके फड़ के लैके आए वो की करता है किहड़ा प्रमाण सी उहदे कोल शब्द प्रमाण सी उहने शब्द के उत्ते भरोसा किया हुण उह कवे भी मैनूं चीज़ ते नज़र ही नहीं आ रही उत्थे बैठे नूं कितने नज़र आ जाए उहनूं शब्द के उत्ते आसरा लैना पैणा
ਇਦਾਂ ਹੀ ਰੱਬੀ ਰਸਤੇ ਦੇ ਉੱਤੇ ਸ਼ਬਦ ਪ੍ਰਮਾਣ ਦੇ ਨਾਲ ਤੁਰਿਆ ਜਾਂਦਾ। ਡਾਕਟਰ ਦੇ ਸਾਹਮਣੇ ਗੋਲੀ ਪਈ ਹੈ, ਉਹ ਕਹਿ ਸਕਦਾ ਵੀ ਆਹ ਵੇਖ ਆਹ ਪ੍ਰਤੱਖ ਪ੍ਰਮਾਣ ਹੀ, ਇਹਨੂੰ ਖਾ ਲੈ ਤੂੰ ਠੀਕ ਹੋ ਜਾਵੇਂ। ਵੇਖਣ ਨੂੰ ਪ੍ਰਤੱਖ ਪ੍ਰਮਾਣ, ਪਰ ਇਹ ਸ਼ਬਦ ਪ੍ਰਮਾਣ ਹੈ। ਡਾਕਟਰ ਤੁਹਾਨੂੰ 20-25 ਬੰਦਿਆਂ ਦੀ ਲਿਸਟ ਗਿਣਾ ਸਕਦਾ ਵੀ ਇਸ ਗੋਲੀ ਨੂੰ ਖਾ ਕੇ ਆਹ ਬੰਦਾ ਠੀਕ ਹੋਇਆ ਜੀ, ਆਹ ਬੰਦਾ ਠੀਕ ਹੋਇਆ। ਸਾਡੇ ਲਈ ਉਦਣ ਹੀ ਪ੍ਰਤੱਖ ਹੋਵੇਗਾ ਜਦੋਂ ਖਾ ਕੇ ਠੀਕ ਹੋਵੇਗਾ। ਸਾਡੇ ਲਈ ਉਹ ਸਿਰਫ ਗੱਲਾਂ ਨੇ। ਇੱਦਾਂ ਹੀ ਬਸ ਆਹ ਰਸਤਾ ਹੈ। ਸੰਸਾਰੀ ਰਸਤਾ ਕੀ ਹੈ? ਨਜ਼ਰ ਆ ਰਿਹਾ ਹੈ ਉਹਨੂੰ ਹੀ ਅਸੀਂ ਮੰਨਣਾ ਹੈ। ਭਗਤ ਕਹਿ ਰਿਹਾ ਹੈ ਸ਼ਬਦ ਪ੍ਰਮਾਣ ਹੈ, ਨਾਮ ਪ੍ਰਮਾਣ ਹੈ। ਨਾਮ ਨੂੰ ਮੰਨਾਂਗੇ ਤੇ ਰੱਬ ਦੇ ਬਾਰੇ ਕੁਝ ਸਮਝ ਆ ਜਾਵੇਗੀ। ਹੁਣ ਦੋ ਰਸਤੇ ਹੋ ਗਏ ਨੇ, ਮੈਂ ਫਿਰ ਬੇਨਤੀ ਕਰਦੇ ਹਾਂ, ਵਾਰ ਵਾਰ ਇਸ ਕਰਕੇ ਕਹਿ ਰਿਹਾ ਵੀ ਗੱਲ ਪਕੜ ਦੇ ਵਿੱਚ ਆ ਜਾਵੇ। ਸਾਨੂੰ ਲੱਗੇਗਾ ਵੀ ਸ਼ਬਦ ਦੇ ਪਿੱਛੇ ਕਿਉਂ ਚੱਲੀਏ, ਅਸੀਂ ਚੱਲਦੇ ਹਾਂ ਸ਼ਬਦ ਦੇ ਪਿੱਛੇ। ਇਹ ਨਹੀਂ ਕਿ ਅਸੀਂ ਚੱਲਦੇ ਨਹੀਂ, ਰੱਬੀ ਰਸਤੇ 'ਤੇ ਚੱਲਣਾ ਸਾਨੂੰ ਔਖਾ ਲੱਗਦਾ ਸ਼ਬਦ ਨੂੰ ਮੰਨਣਾ, ਔਰ ਸ਼ਬਦ ਤੋਂ ਬਿਨਾਂ ਸਾਡੇ ਕੋਲ ਹੈ ਵੀ ਨਹੀਂ। ਇਸ ਨੂੰ ਹੋਰ ਥਾਂ ਨਾ ਹੀ ਸ਼ਬਦ ਲਾਗ ਸਵਾਰੀ ਆ, ਗੁਰੂ ਅਮਰਦਾਸ ਸਾਹਿਬ ਮਹਾਰਾਜ ਕਹਿੰਦੇ, ਸੱਚੇ ਪਾਤਸ਼ਾਹ ਕਹਿੰਦੇ, ਕੋਈ ਵੀ ਸਮਝ ਲਓ ਮੂਰਤੀ, ਕੋਈ ਵੀ ਬੰਦਾ ਤੁਹਾਨੂੰ ਉੱਥੇ ਨਹੀਂ ਲੈ ਕੇ ਜਾ ਸਕਦਾ ਜਿੱਥੇ ਤੁਹਾਨੂੰ ਸ਼ਬਦ ਲੈ ਕੇ ਜਾ ਸਕਦਾ। ਪਰ ਸ਼ਬਦ ਦਾ ਬਾਹਰੀ ਤੌਰ ਉੱਤੇ ਤਾਂ ਮੈਂ ਯਕੀਨ ਕਰ ਲੈਂਦਾ ਵੀ ਮੈਂ ਕਿਸੇ ਨੂੰ ਇਹ ਕਹਿ ਦਿੱਤਾ ਹੈ, ਜਿਹੜੀ ਆਪਾਂ ਉਦਾਹਰਣ ਲਈ ਹੈ ਵੀ ਮੇਰੇ ਆਖੇ ਲਾ ਕੇ ਮੈਂ ਕਿਸੇ ਨੂੰ ਕਹਿ ਦਿੱਤਾ ਵੀ ਉਹ ਇੱਥੋਂ 2 ਕਿਲੋਮੀਟਰ ਦੂਰ ਜਾਵੀਂ, ਉੱਥੇ ਇੱਕ ਦੁਕਾਨ ਹੈ, ਉੱਥੋਂ ਆਹ ਚੀਜ਼ ਲੈ ਕੇ ਆ ਜਾਵੀ। ਮੇਰੇ ਆਖੇ ਲਾ ਕੇ ਚੱਲ ਗਿਆ ਬੰਦਾ, ਘਰੋਂ ਬੈਠਿਆਂ 2 ਕਿਲੋਮੀਟਰ ਦੂਰ ਦਿਸਦਾ ਨਹੀਂ ਸੀ ਉਹਨੂੰ, ਕਿਹਦੇ ਆਖੇ ਲਾ ਕੇ ਗਿਆ ਸੀ? ਮੇਰੇ ਸ਼ਬਦ ਦੇ ਆਖੇ ਲਾ ਕੇ ਗਿਆ ਸੀ। ਪਰ ਉਸੇ ਬੰਦੇ ਨੂੰ ਕਹਿ ਦਈਏ ਵੀ ਗੁਰੂ ਦੇ ਸ਼ਬਦ 'ਤੇ ਯਕੀਨ ਕਰ ਲੈ, ਤੂੰ ਉੱਥੇ ਪਹੁੰਚੇਗਾ ਤਾਂ ਤੈਨੂੰ ਕੁਝ ਨਜ਼ਰ ਆਉਣਾ ਸ਼ੁਰੂ ਹੋ ਜਾਵੇਗਾ। ਉਹ ਰੱਬ ਵਾਰੀ ਪਤਾ ਕੀ ਕਹਿ ਦਿੰਦਾ, ਪਹਿਲਾਂ ਨਜ਼ਰ ਆਵੇਗਾ ਤਾਂ ਫਿਰ ਮੈਂ ਉਹਨੂੰ ਮੰਨਾਂਗਾ। ਜਾ ਦੁਵਿਧਾ ਹੋ ਗਈ ਨਾ ਉਹਨੂੰ, ਕੀ ਹੈ ਵੀ ਜੋ ਨਿਯਮ ਉੱਥੇ ਲਾਗੂ ਹੁੰਦਾ ਹੈ ਉਹੀ ਨਿਯਮ ਉਹ ਕਿੱਥੇ ਲਾਗੂ ਕਰਨਾ ਚਾਹੁੰਦਾ ਹੈ? ਉਹ ਰੱਬ ਦੇ ਰਸਤੇ ਦੇ ਉੱਤੇ ਵੀ ਨਿਯਮ ਲਾਗੂ ਕਰਨਾ ਚਾਹੁੰਦਾ। ਅਤੇ ਸਭ ਤੋਂ ਵੱਡੀ ਜੀ ਗੱਲ ਹੈ ਕਿ ਇੱਕ ਫਾਰਮੂਲਾ ਸਾਰੀਆਂ ਥਾਵਾਂ ਦੇ ਉੱਤੇ ਤਾਂ ਲਾਗੂ ਹੋ ਨਹੀਂ ਸਕਦਾ। ਇੱਕ ਫਾਰਮੂਲਾ ਸਾਰੀਆਂ ਥਾਵਾਂ 'ਤੇ ਲਾਗੂ ਕਰਾਂਗੇ ਤਾਂ ਮੂਰਖਤਾ ਇਹ ਤੋਂ ਵੱਡੀ ਹੋਰ ਕੀ ਹੋ ਸਕਦੀ ਹੈ? ਇੱਕ ਨਾਲ ਇੱਕ ਚੀਜ਼ ਸਿੱਧ ਕੀਤੀ ਜਾ ਸਕਦੀ ਹੈ, ਸੰਸਾਰ ਨੂੰ ਸੰਸਾਰੀ ਰਸਤੇ ਨਾਲ ਤੁਰਿਆ ਜਾ ਸਕਦਾ। ਵਰਨ ਸਹਿਤ ਜੋ ਜਾਪੈ ਨਾਮ ਸੋ ਜੋਗੀ ਕੇਵਲ ਨਿਹਕਾਮ। ਉਹ ਕਹਿੰਦੇ ਨੇ ਉਹ ਜੋਗੀ ਕਾਮਨਾ ਤੋਂ ਰਹਿਤ ਹੋ ਜਾਂਦਾ ਹੈ। ਕਾਮਨਾ ਤੋਂ ਰਹਿਤ ਹੋਣ ਦਾ ਮਤਲਬ ਉਹਦੀ ਇੱਛਾ ਸੰਸਾਰੀਆਂ ਵਰਗੀ ਨਹੀਂ ਰਹਿੰਦੀ, ਆਹ ਦੁਨਿਆਵੀ ਲੋਕਾਂ ਵਰਗੀ ਇੱਛਾ ਨਹੀਂ ਰਹੇਗੀ। ਇਹ ਤਾਂ ਸਮਝ ਲਓ ਵੀ ਇੱਕ ਬੜੇ ਨੀਵੇਂ ਦੇ ਲੈਵਲ ਦੀ ਗੱਲ ਹੈ। ਮੈਨੂੰ ਪਹਿਲਾਂ ਤੁਸੀਂ ਚੀਜ਼ ਵਿਖਾਓ ਤਾਂ ਮੈਂ ਫਿਰ ਯਕੀਨ ਕਰਾਂਗਾ। ਖਰੀਦਣ ਥੋੜ੍ਹਾ ਗਏ, ਇਹ ਦੁਕਾਨ ਦੀਆਂ ਚੀਜ਼ਾਂ ਹੁੰਦੀਆਂ ਨੇ, ਪਹਿਲਾਂ ਚੀਜ਼ ਵਿਖਾਓ ਤਾਂ ਫਿਰ ਖਰੀਦਣੀ ਹੈ। ਬੜਾ ਕੁਝ ਹੈ ਸਾਡੇ ਰਿਸ਼ਤੇ ਨੇ, ਅਸੀਂ ਜਦੋਂ ਰਿਸ਼ਤੇ ਕਰਦੇ ਹਾਂ ਕਿਸ ਬੰਦੇ ਨੂੰ ਪਤਾ ਹੁੰਦਾ ਵੀ ਜਿਹਦੇ ਨਾਲ ਮੇਰਾ ਰਿਸ਼ਤਾ ਜੁੜਦਾ ਪਿਆ ਗਾਂ ਉਹਨੇ ਅੱਗੇ ਚੰਗਾ ਹੀ ਨਿਕਲਣਾ ਜਿਹੜਾ ਹੁਣ ਚੰਗਾ ਨਜ਼ਰ ਆ ਰਿਹਾ। ਆਪਾਂ ਪਹਿਲਾਂ ਕਹਿ ਦਈਏ ਵੀ ਇਹਦੇ ਜੋ ਇਹਨੇ ਗਾਂ ਜਾ ਕੇ ਕਰਨਾ ਮੈਨੂੰ ਹੁਣੇ ਦਿਖਾ ਦੇ, ਕੌਣ ਦਿਖਾ ਸਕਦਾ? ਉਹ ਗੱਲ ਕਹਿੰਦੇ ਹੁੰਦੇ ਨਾ ਵੀ ਨਾਰੀਅਲ ਕੀਰਤ ਅੰਦਰੋਂ ਕਿੱਦਾਂ ਦਾ ਨਿਕਲਾਉਣਾ, ਅਤੇ ਰਿਸ਼ਤੇਦਾਰ ਦਾ ਕੀ ਪਤਾ ਅੰਦਰੋਂ ਕਿੱਦਾਂ ਦਾ ਨਿਕਲਾਉਣਾ, ਇਹ ਕੋਈ ਪਤਾ ਥੋੜ੍ਹਾ। ਹੁਣ ਮੈਂ ਕਹਾਂ ਜੋ ਇਹਨੇ 20 ਸਾਲ ਬਾਅਦ ਕਰਨਾ ਹੁਣ ਦੱਸੋ ਮੈਨੂੰ, ਕਿੱਦਾਂ ਦੱਸ ਦਈਏ? ਕੋਈ ਵੀ ਨਹੀਂ ਦੱਸ ਸਕਦਾ। ਰੱਬੀ ਰਸਤਾ ਵੀ ਕਿੱਦਾਂ ਹੈ, ਜਿੰਨਾ ਜਿੰਨਾ ਬੰਦਾ ਸ਼ਬਦ ਨੂੰ ਸਮਝੀ ਜਾਵੇਗਾ ਉਹਨਾਂ ਉਹਨਾਂ ਉਹਦੇ ਸਾਹਮਣੇ ਰਸਤਾ ਖੁੱਲ੍ਹੀ ਜਾਂਦਾ ਹੈ। ਪਰ ਜੇ ਉਹ ਕਵੇ ਵੀ ਨਹੀਂ ਮੈਨੂੰ ਹੁਣੇ ਸਾਰਾ ਕੁਝ ਦੱਸੋ ਤਾਂ ਫਿਰ ਮੈਂ ਚੱਲਾਂਗਾ, ਇਹ ਫਿਰ ਨਹੀਂ ਤੁਰਿਆ ਜਾਂਦਾ ਹੁੰਦਾ। ਸੋ ਜੋਗੀ ਕੇਵਲ ਨਿਹਕਾਮ, ਜੋਗੀ ਉਹੀ ਪਾਰ ਹੁੰਦਾ ਹੈ। ਪਰ ਨਾਲ ਗੱਲ ਕੀ ਕੀਤੀ ਉਹਨਾਂ ਨੇ, ਉਹ ਕਹਿੰਦੇ ਪਰਚੈ ਰਾਮ ਰਵੈ ਜੋ ਕੋਈ, ਪਾਰਸ ਪਰਸ ਹੈ ਦੁਵਿਧਾ ਨਾ ਹੋਈ। ਗੱਲ ਤਾਂ ਇਹ ਹੈ ਵੀ ਸਾਡੀ ਜ਼ਿੰਦਗੀ ਦੇ ਵਿੱਚ ਸ਼ਬਦ ਦੇ ਨਾਲ, ਗੁਰੂ ਦੇ ਬੋਲਾਂ ਦੇ ਨਾਲ ਸਾਡਾ ਪਰਚਾ ਕਿੰਨਾ ਪਿਆ। ਪਰਚਾ ਦਾ ਮਤਲਬ ਹੁੰਦਾ ਹੈ ਪਰਿਚੈ, ਜਾਣਕਾਰੀ। ਵੈਸੇ ਅਸੀਂ ਪਰਸੋਂ ਹੀ ਇਸ ਵਿਸ਼ੇ ਦਾ ਸ਼ਬਦ ਵਿਚਾਰ ਕੇ ਹਟੇ ਹਾਂ, ਜਿਹਨੂੰ ਬਾਬਾ ਰਵਿਦਾਸ ਕਹਿੰਦੇ ਸੀ ਵੀ ਪਾਰਸ ਅਤੇ ਲੋਹਾ ਇਕੱਠੇ ਸਾਰੀ ਜ਼ਿੰਦਗੀ ਪਏ ਰਹਿਣ, ਜਿੰਨਾ ਚਿਰ ਤੱਕ ਪਾਰਸ ਨੂੰ ਲੋਹਾ ਟੱਚ ਨਹੀਂ ਕਰੇਗਾ ਉਹ ਸੋਨਾ ਨਹੀਂ ਬਣੇਗਾ। ਸਾਰੀ ਜ਼ਿੰਦਗੀ ਪਏ ਰਹਿ ਸਕਦੇ, ਇਕੱਠੇ ਪਏ ਰਹਿ ਸਕਦੇ। ਸਾਰਾ ਜ਼ਿੰਦਗੀ, ਸਾਰੀ ਜ਼ਿੰਦਗੀ ਪੋਥੀਆਂ ਮੇਰੇ ਘਰ ਦੇ ਵਿੱਚ ਪਈਆਂ ਰਹੀਆਂ, ਮੈਂ ਕਦੀ ਸਹਿਜ ਪਾਠ ਨਹੀਂ ਕੀਤਾ। ਇਹ 'ਚ ਗੁਰੂ ਦਾ ਕੀ ਕਸੂਰ ਹੈ? ਇਹ 'ਚ ਪੋਥੀ ਦਾ ਕੀ ਕਸੂਰ ਹੈ? ਮੇਰੇ ਘਰ ਗੁਟਕਾ ਸਾਹਿਬ ਪਏ ਨੇ, ਮੈਂ ਕਦੀ ਖੁੱਲ੍ਹ ਕੇ ਜਪਜੀ ਸਾਹਿਬ ਹੀ ਨਹੀਂ ਕੀਤਾ। ਇਹ ਸਮਝ ਲਓ ਇੱਦਾਂ ਦੀ ਗੱਲ ਹੈ, ਲੋਹਾ ਅਤੇ ਪਾਰਸ ਇਕੱਠੇ ਹੋਏ ਪਏ ਨੇ, ਸੋਨਾ ਕਿੱਥੇ ਬਣਨਾ ਸੀ? ਉਹ ਬਣਿਆ ਹੀ ਨਹੀਂ। ਕੀ ਘਰਾਂ 'ਚ ਹੈ ਨਹੀਂ ਪੋਥੀਆਂ? ਮੈਂ ਨਹੀਂ ਕਹਿੰਦਾ ਕਿ ਸੰਗਤ ਪਾਠ ਨਹੀਂ ਕਰਦੀ, ਬਹੁਤ ਚੰਗੇ ਨੇ, ਪਰ ਗੱਲ ਕੀ ਹੋ ਗਈ? ਬਾਬਾ ਰਵਿਦਾਸ ਕਹਿੰਦੇ ਪਰਚੈ ਰਾਮ ਰਵੈ ਜੋ ਕੋਈ। ਜੇਕਰ ਅਸੀਂ ਮਾਲਕ ਦੇ ਨਾਲ ਜਦੋਂ ਤੱਕ ਪਰਿਚੈ ਕਰਦੇ ਹੀ ਨਹੀਂ, ਜਾਣਕਾਰੀ ਕਰਦੇ ਹੀ ਨਹੀਂ, ਪਾਰਸ ਪਰਸੈ ਦੁਵਿਧਾ ਨਾ ਹੋਈ। ਉਹ ਕਹਿੰਦੇ ਨੇ ਸਮਝ ਲਓ ਜਦੋਂ ਤੱਕ ਲੋਹਾ ਮਿਲੇਗਾ ਨਹੀਂ ਪਾਰਸ ਨੂੰ, ਉਦੋਂ ਤੱਕ ਉਹਨੇ ਸੋਨਾ ਬਣਨਾ ਹੀ ਨਹੀਂ, ਅਤੇ ਜਦੋਂ ਤੱਕ ਸੋਨਾ ਨਹੀਂ ਬਣਦਾ ਉਹਨੂੰ ਸ਼ੱਕ ਹੀ ਹੁੰਦਾ ਰਹਿਣਾ ਵੀ ਪਤਾ ਨਹੀਂ ਪਾਰਸ ਨਾਲ ਸ਼ੋ ਕੇ ਬੰਦਾ ਸੋਨਾ ਬਣਦਾ ਵੀ ਆ ਕਿ ਨਹੀਂ ਬਣਦਾ। ਇੱਦਾਂ ਦੀ ਗੱਲ ਵੀ ਕਿਸੇ ਬੱਚੇ ਨੂੰ ਸਕੂਲ ਦੇ ਵਿੱਚ ਐਡਮਿਟ ਕਰਨਾ ਹੋਵੇ ਆਪਾਂ, ਅਤੇ ਐਡਮਿਸ਼ਨ ਤੋਂ ਪਹਿਲਾਂ ਉਹ ਸਕੂਲ ਕਵੇ ਵੀ ਸਾਡੇ ਸਕੂਲ ਦੇ ਬੱਚੇ ਜਿਹੜੇ ਨਾ ਟੌਪ ਕਲਾਸਿਸ ਦੇ ਵਿੱਚ ਆ ਜਾਂਦੇ ਆ,
ਤੇ ਆਪਾਂ ਕੀ ਕਰੀਏ ਕਿ ਪਤਾ ਨਹੀਂ ਸਾਡੇ ਕੋਲੋਂ ਆਇਆ ਵੀ ਜਾਣਾ ਕਿ ਨਹੀਂ, ਆਉਣਾ ਵੀ ਆ ਕਿ ਨਹੀਂ। ਐਡਮਿਸ਼ਨ ਤਾਂ ਲੈਣੀ ਪਏਗੀ ਨਾ, ਫੇਰੀ ਤਾਂ ਹੋਵੇਗਾ ਕੁਝ, ਐਡਮਿਸ਼ਨ ਹੀ ਨਹੀਂ ਲਈ ਸਿਰਫ ਇਸ ਗੱਲ ਤੋਂ ਡਰਦੇ ਹਾਂ ਵੀ ਪਤਾ ਨਹੀਂ ਹੋਣਾ ਵੀ ਆ ਕਿ ਨਹੀਂ, ਫਿਰ ਦੋ ਰਸਤੇ ਸਾਰੀ ਜ਼ਿੰਦਗੀ ਬਣੇ ਰਹਿਣਗੇ, ਭਾਵੇਂ 20 ਸਾਲ ਬਣੇ ਰਹੀਏ, ਇਹੋ ਕੁਝ ਹੈ। ਐਡਮਿਸ਼ਨ ਲਵਾਂਗੇ ਅਤੇ ਘੱਟੋ ਘੱਟ ਉਸ ਰਸਤੇ ਦੇ ਉੱਤੇ ਤੁਰਾਂਗੇ, ਨਹੀਂ ਤਾਂ ਬਾਕੀ ਟੋਪਰ ਹੋਣ ਦੀ ਕੀ ਗੱਲ ਹੈ, ਨੇੜੇ ਤੇੜੇ ਵੀ ਨਹੀਂ ਪਹੁੰਚਦੇ ਉਸ ਚੀਜ਼ ਦੇ। ਗੱਲ ਤਾਂ ਇਹ ਸੀ ਵੀ ਜਦੋਂ ਤੱਕ ਆਪਾਂ ਸ਼ਬਦ ਦੇ ਨਾਲ ਆਪਣੇ ਆਪ ਨੂੰ ਸਹਾਉਂਦੇ ਹੀ ਨਹੀਂ, ਸ਼ਬਦ ਨੂੰ ਜਾਣਦੇ ਹੀ ਨਹੀਂ, ਸ਼ਬਦ ਨੂੰ ਸਮਝਦੇ ਹੀ ਨਹੀਂ, ਇਹ ਦੁਨਿਆਵੀ ਰਸਤਾ ਨਹੀਂ ਹੈ। ਵੀ ਜਿੱਦਾਂ ਬਾਹਰ ਦੀਆਂ ਚੀਜ਼ਾਂ ਖਰੀਦ ਲਈਆਂ, ਵੀ ਜੱਗ ਬੜਾ ਸੋਹਣਾ ਲੱਗਦਾ ਸੀ ਤਾਂ ਖਰੀਦ ਲਿਆ, ਵੀ ਸ਼ਾਇਦ ਰੱਬ ਵੀ ਏਡਾ ਸੋਹਣਾ ਲੱਗਦਾ ਹੋਵੇ ਤਾਂ ਖਰੀਦ ਲਿਆ, ਇੱਦਾਂ ਨਹੀਂ ਹੁੰਦਾ ਇਹ ਰਸਤਾ। ਇਹਦਾ ਇੱਕੋ ਇੱਕ ਤਰੀਕਾ ਹੈ, ਉਹ ਹੈ ਸ਼ਬਦ। ਜਿੰਨਾ ਜਿੰਨਾ ਸ਼ਬਦ ਦੇ ਨੇੜੇ ਹੈ ਬੰਦਾ, ਉਹਨਾਂ ਉਹਨਾਂ ਉਹਨੂੰ ਸਮਝ ਹੈ। ਸਮਝ ਲਓ ਕਿ ਰਸਤੇ ਦੋ ਹੀ ਨੇ, ਇੱਕ ਦੁਨੀਆਂ ਦਾ ਰਸਤਾ, ਇੱਕ ਰੱਬ ਦਾ ਰਸਤਾ। ਪਾਰਸ ਪਰਸ, ਦੁਬਿਧਾ ਨਾ ਹੋਈ ਅਤੇ ਦੁਬਿਧਾ ਨਹੀਂ ਹੁੰਦੀ ਉਸ ਬੰਦੇ ਦੇ ਅੰਦਰ। ਕੀ ਦੁਬਿਧਾ ਨਹੀਂ ਹੁੰਦੀ? ਉਹ ਇਹ ਨਹੀਂ ਸੋਚਦਾ ਵੀ ਚਾਰ ਦਿਨ ਦੁਨਿਆਵੀ ਜਿਹਾ ਬਣ ਜਾਵਾਂ ਅਤੇ ਚਾਰ ਦਿਨ ਜਿਹੜਾ ਹੈ ਉਹ ਮੈਂ ਰੱਬ ਜੇ ਵਾਲਾ ਬਣ ਜਾਵਾਂ, ਵੀ ਚਾਰ ਦਿਨ ਮੈਂ ਭਗਤੀ ਵੀ ਕਰ ਲਵਾਂ, ਵੀ ਨਹੀਂ ਨਹੀਂ ਰੱਬ ਵਾਲਾ ਰਸਤਾ ਬੜਾ ਚੰਗਾ ਜੇ ਸੰਸਾਰ ਦੇ ਵਿੱਚ ਕੀ ਪਿਆ, ਅਤੇ ਸੰਗ ਦਿਨਾਂ ਬਾਅਦ ਫਿਰ ਦੁਨੀਆ ਚੰਗੀ ਲੱਗਣ ਲੱਗ ਪਈ, ਵੀ ਛੱਡ ਪਰਾਂ ਐਵੇਂ ਪਾਠ ਕਰਕੇ ਫਸ ਗਏ ਹਾਂ, ਕਿਹੜੇ ਪਾਸੇ ਪੈ ਗਏ ਹਾਂ, ਹੋਰ ਕੰਮ ਕਰ ਲਈਏ ਜਾ ਕੇ। ਉਹ ਫਿਰ ਕੀ ਹੁੰਦਾ ਉਹਦੇ ਸਾਹਮਣੇ? ਦੁਬਿਧਾ ਹੈ ਨਾ, ਜਿੱਦਾਂ ਮੈਂ ਬੇਨਤੀ ਕੀਤੀ ਹੈ। ਸਿੰਗਲ ਟਰੈਕ ਹੈ, ਅਸੀਂ ਆਪਣਾ ਆਰਾਮ ਨਾਲ ਤੁਰੀ ਜਾਂਦੇ ਹਾਂ, ਮਤਲਬ ਹੀ ਨਹੀਂ ਹੁੰਦਾ ਸਾਨੂੰ ਇਸ ਗੱਲ ਦੇ ਬਾਰੇ, ਕਿਉਂਕਿ ਪਤਾ ਵੀ ਰਸਤਾ ਆਉਣਾ ਹੀ ਨਹੀਂ। ਸਾਡੇ ਲਈ ਮੁਸ਼ਕਲ ਕਿੱਥੇ ਖੜੀ ਹੁੰਦੀ ਹੈ? ਮੁਸ਼ਕਲ ਸਾਡੇ ਲਈ ਉੱਥੇ ਖੜੀ ਹੁੰਦੀ ਹੈ ਜਦੋਂ ਅਸੀਂ ਰੁਕ ਜਾਂਦੇ ਹਾਂ ਅਤੇ ਫਿਰ ਅੱਗੇ ਦੋ ਰਸਤੇ ਬਣ ਜਾਂਦੇ ਹਨ। ਹੁਣ ਇੱਕ ਤਾਂ ਚੁਣਨਾ ਹੀ ਪਵੇਗਾ, ਉੱਥੇ ਤਾਂ ਗੱਡੀ ਖਿਲਾਰ ਨਹੀਂ ਛੱਡਾਂਗੇ, ਅਤੇ ਜੇ ਗਲਤ ਚੁਣਿਆ ਗਿਆ ਫਿਰ ਵੀ ਪੰਗਾ, ਮੁਸੀਬਤ ਫਿਰ ਵੀ ਹੈ। ਔਰ ਉਸ ਬੰਦੇ ਦੀ ਕੀ ਹਾਲਤ ਹੋਵੇਗੀ ਭਲਾ, ਜਿਹੜਾ ਬੰਦਾ ਉਸ ਡਿਵਾਈਡਰ ਦੇ ਉੱਤੇ ਆ ਕੇ ਖੜਾ ਹੋਇਆ ਹੈ ਅਤੇ ਉਹਨੂੰ ਇਹ ਨਹੀਂ ਪਤਾ ਲੱਗਦਾ ਪਿਆ ਵੀ ਮੈਂ ਕਿੱਧਰ ਨੂੰ ਜਾਣਾ, ਉੱਥੇ ਬੈਠਾ 10 ਮਿੰਟ ਵੇਸਟ ਕਰੇ ਆਪਣੇ, 15 ਮਿੰਟ ਵੇਸਟ ਕਰੇ, ਇਹ ਤਾਂ ਸਫ਼ਰ ਦੀ ਗੱਲ ਹੈ। ਬਹੁਤੇ ਬੰਦੇ ਇਸੇ ਦੁਬਿਧਾ ਵਿੱਚ ਸਾਰੀ ਜ਼ਿੰਦਗੀ ਹੀ ਖਰਾਬ ਕਰ ਲੈਂਦੇ ਨੇ, ਮੈਨੂੰ ਆਹ ਕੰਮ ਕਰਨਾ ਚਾਹੀਦਾ ਕਿ ਮੈਨੂੰ ਆਹ ਕੰਮ ਨਹੀਂ ਕਰਨਾ ਚਾਹੀਦਾ, ਮੈਨੂੰ ਇੱਧਰ ਜਾਣਾ ਚਾਹੀਦਾ ਕਿ ਮੈਨੂੰ ਇੱਧਰ ਨਹੀਂ ਜਾਣਾ ਚਾਹੀਦਾ। 10 ਕੁ ਦਿਨ ਜਾ ਵੀ ਆਉਂਦਾ ਫਿਰ ਵਾਪਸ ਆ ਜਾਂਦਾ, ਉਹ ਕਿਸੇ ਸਾਧੂ ਦੇ ਨਾਲ ਗੱਲ ਜੋੜੀ ਜਾਂਦੀ ਹੈ। ਆਮ ਕਰਕੇ ਤੁਸੀਂ ਵੇਖਿਓ ਸਾਡੇ ਨਾਲ ਇੱਦਾਂ ਹੋ ਜਾਂਦਾ, ਅਸੀਂ ਤੁਰੇ ਆ ਰਹੇ ਹਾਂ ਰਸਤੇ ਦੇ ਵਿੱਚ, ਗਲੀ ਤੰਗ ਹੋਵੇਗੀ, ਕੋਈ ਬੰਦਾ ਸਾਡੇ ਸਾਹਮਣੇ ਆ ਰਿਹਾ, ਜਿਸ ਪਾਸੇ ਨੂੰ ਅਸੀਂ ਹੋਵਾਂਗੇ ਦੂਜਾ ਵੀ ਉਸੇ ਪਾਸੇ ਨੂੰ ਹੋ ਜਾਂਦਾ। ਇਹ ਨੋਰਮਲ ਨੈਚੁਰਲੀ ਜੀ ਇੱਕ ਗੱਲ ਹੈ ਵੀ ਹੋ ਜਾਂਦਾ ਸਾਰਿਆਂ ਦੇ ਨਾਲ, ਬਹੁਤਿਆਂ ਦੇ ਨਾਲ ਹੋਇਆ ਹੀ ਹੋਵੇਗਾ ਜ਼ਿੰਦਗੀ ਦੇ ਵਿੱਚ, ਜਿੰਨੇ ਚਿਰ ਨੂੰ ਦੂਜਾ ਪਾਸੇ ਹੋਣ ਲੱਗਦਾ ਦੂਜਾ ਵੀ ਉਸੇ ਪਾਸੇ ਹੋ ਜਾਂਦਾ। ਕਾਰਨ ਕੀ ਹੈ ਕਿ ਉਹਨੂੰ ਲੱਗਦਾ ਵੀ ਮੈਂ ਰਸਤਾ ਛੱਡ ਦੇਵਾਂ, ਦੂਜੇ ਨੂੰ ਲੱਗਦਾ ਮੈਂ ਰਸਤਾ ਛੱਡ ਦੇਣਾ। ਪਰ ਜਦੋਂ 2-4 ਵਾਰ ਇੱਦਾਂ ਹੋ ਜਾਂਦਾ ਵੀ ਮੈਂ ਇੱਧਰ ਹੋਇਆ ਉਹ ਵੀ ਹੋ ਗਿਆ, ਦੂਜਾ ਹੋਇਆ ਇੱਧਰ ਹੋ ਗਿਆ, ਉਹ ਕਹਿੰਦੇ ਵੀ ਇੱਦਾਂ ਹੀ ਨਾ ਸਾਧੂ ਦੇ ਰਸਤੇ ਦੇ ਵਿੱਚ ਨਾ ਇੱਕ ਬੰਦਾ ਆ ਗਿਆ, ਸਾਧੂ ਇੱਧਰ ਹੋਇਆ ਵੀ ਇੱਧਰ ਨੂੰ ਹੋ ਗਿਆ, ਉਹਨੇ ਰਸਤਾ ਛੱਡ ਕੇ ਦੂਜਾ ਵੀ ਲੰਘ ਜਾਵੇ ਉਹ ਇੱਧਰ ਨੂੰ ਹੋਇਆ, ਮਗਰ ਇਹ ਦੂਜਾ ਵੀ ਇੱਧਰ ਨੂੰ ਹੋ ਗਿਆ। ਹਾਰ ਕੇ ਉਸ ਬੰਦੇ ਨੇ ਸਾਧੂ ਨੂੰ ਕਹਿਤਾ ਵੀ ਜਾਂ ਇੱਧਰ ਹੋ ਜਾ ਜਾਂ ਇੱਧਰ ਹੋ ਜਾ, ਵਿੱਚ ਕਾਹਦੇ ਲਈ ਅੜਦਾ ਪਿਆ, ਹੈ ਕੀ ਸੀ? ਹੈ ਤਾਂ ਨੋਰਮਲ ਜਾਂ ਬੋਲ ਸੀ ਨਾ, ਪਰ ਉਹਦੇ ਲਈ ਕੀ ਸੀ? ਉਹਦੇ ਲਈ ਉਹ ਬੋਲ ਆਮ ਬੋਲ ਨਹੀਂ ਸੀ, ਉਹਨੇ ਸੋਚਿਆ ਵੀ ਇਹ ਮੈਨੂੰ ਕਹਿ ਰਿਹਾ ਵੀ ਦੁਬਿਧਾ ਛੱਡ ਦੇ, ਕਿਉਂ ਇੱਧਰ ਉੱਧਰ ਤੁਰਿਆ ਫਿਰਦਾ, ਇਹੋ ਹੀ ਸ਼ਬਦ ਸੀ ਹੁਣੇ ਪੜਿਆ ਜਾ ਰਿਹਾ ਸੀ, ਡਗਮਗ ਛੱਡ ਰਹੀ ਮਨ ਬੋਲ, ਇਹੀ ਤਾਂ ਹੈ ਵੀ ਇੱਕ ਇੱਕ ਡਾਇਰੈਕਸ਼ਨ 'ਤੇ ਚੁਣੋ, ਇੱਕ ਟਰੈਕ 'ਤੇ ਚੁਣੋ ਵੀ ਤੁਸੀਂ ਸ਼ਬਦ ਨੂੰ ਸੁਣਨਾ ਹੈ ਅਤੇ ਸ਼ਬਦ ਨੂੰ ਸਮਝਣਾ ਹੈ। ਜਦੋਂ ਤੱਕ ਇਹ ਨਹੀਂ ਸੁਣਦੇ, ਇਹ ਨਹੀਂ ਜਾਣਦੇ, ਉਦੋਂ ਤੱਕ ਦੁਬਿਧਾ ਖਤਮ ਹੀ ਨਹੀਂ ਹੋਈ, ਉਦੋਂ ਤੱਕ ਰੱਬ ਦੇ ਬਾਰੇ ਇਹੀ ਸਵਾਲ ਉੱਠਦੇ ਰਹਿਣਗੇ ਵੀ ਹੈ ਕਿ ਨਹੀਂ ਹੈ, ਇਹ ਮੰਨਿਆ ਜਾਏ ਕਿ ਨਾ ਮੰਨਿਆ ਜਾਵੇ, ਆਹ ਗੱਲ ਹੋ ਜਾਂਦੀ ਹੈ ਕਿ ਨਹੀਂ ਹੋ ਜਾਂਦੀ, ਸਾਡਾ ਉਹਦੇ ਬਾਰੇ ਐਕਸਪੀਰੀਅੰਸ ਕੀ ਹੈ, ਸਾਡਾ ਅਨੁਭਵ ਕੀ ਹੈ। ਦੁਬਿਧਾ ਅਸੀਂ ਆਪਣੀ ਖਤਮ ਕਰਨੀ ਹੈ, ਮੈਨੂੰ ਮਾਫ਼ ਕਰਿਓ, ਤੁਹਾਡੀ ਦੁਬਿਧਾ ਹੈ ਇਹਨੂੰ ਤੁਸੀਂ ਖਤਮ ਕਰਨਾ ਹੈ, ਮੇਰੀ ਦੁਬਿਧਾ ਹੈ ਇਹਨੂੰ ਮੈਂ ਖਤਮ ਕਰਨਾ ਹੈ, ਕਰਨ ਵਾਲਾ ਗੁਰੂ ਹੈ। ਪਰ ਜੇਕਰ ਮੇਰੇ ਆਖੇ ਲੱਗ ਕੇ ਸਾਰਿਆਂ ਦੀ ਦੁਬਿਧਾ ਖਤਮ ਹੁੰਦੀ ਜਾਂ ਤੁਹਾਡੇ ਆਖੇ ਲੱਗ ਕੇ ਸਾਰਿਆਂ ਦੀ ਦੁਬਿਧਾ ਖਤਮ ਹੁੰਦੀ ਤਾਂ ਦੁਨੀਆਂ ਦੇ ਵਿੱਚ ਦੁਬਿਧਾ ਖਤਮ ਹੋ ਜਾਣੀ ਸੀ, ਬੜੀਆਂ ਕਿਤਾਬਾਂ ਲਿਖੀਆਂ ਪਈਆਂ ਨੇ ਦੁਬਿਧਾ ਦੇ ਉੱਤੇ, ਇੱਦਾਂ ਖਤਮ ਕਰੀ ਦੀ, ਇੱਦਾਂ ਖਤਮ ਕਰੀ ਦੀ। ਔਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਪੜ੍ਹ ਕੇ ਵੇਖ ਲਈਏ, ਬਾਬਾ ਕਬੀਰ ਸਾਹਿਬ ਨੂੰ ਪੜ੍ਹ ਕੇ ਵੇਖ ਲਈਏ, ਉਹਨਾਂ ਨੇ ਇੱਕ ਚੀਜ਼ ਬੋਲੀ ਹੈ ਵੀ ਦੁਨੀਆਂ ਦੇ ਵਿੱਚ ਸਭ ਤੋਂ ਜੇਕਰ ਗਲਤ ਚੀਜ਼ ਹੈ ਤਾਂ ਉਹ ਕਹਿੰਦੇ ਨੇ ਉਹ ਦੁਬਿਧਾ ਹੈ, ਡਿਵੈਲਿਟੀ ਹੈ, ਜਿਹਦੇ ਵਿੱਚ ਅਸੀਂ ਡਾਇਰੈਕਸ਼ਨ ਹੀ ਨਹੀਂ ਚੁਣ ਪਾਉਂਦੇ। ਚਲੋ ਮੰਨ ਲਓ ਬੰਦਾ ਗਲਤ ਹੋ ਗਿਆ, ਘੱਟੋ ਘੱਟ ਰਸਤੇ ਦੇ ਉੱਤੇ ਤਾਂ ਤੁਰਿਆ, ਜਿਨ੍ਹਾਂ ਨੂੰ ਇਹ ਨਹੀਂ ਪਤਾ ਲੱਗਾ ਵੀ ਰਸਤਾ ਕਿਹੜਾ ਚੁਣੀਏ ਕਿਹੜਾ ਚੁਣੀਏ, ਉਹ ਤਾਂ ਉੱਥੇ ਹੀ ਖੜੇ ਨੇ ਵੀ ਚੁਣਨਾ ਕਿਹੜਾ ਸੀ। ਬਾਬਾ ਰਵਿਦਾਸ ਕਹਿੰਦੇ ਨੇ ਪਾਰਸ ਪਰਸ ਹੈ ਦੁਬਿਧਾ ਨਾ ਹੋਈ, ਗੁਰੂ ਨੇ ਇਹੀ ਤਾਂ ਕੰਮ ਕਰਨਾ ਸੀ ਵੀ ਦੁਬਿਧਾ ਖਤਮ ਕਰਨੀ ਸੀ। ਮਨਸਾ ਮਾਰ ਦੁਬਿਧਾ ਸਹਿਜ ਸਮਾਣੀ ਪਾਇਆ ਨਾਮ ਅਪਾਰਾ, ਇਹੀ ਤਾਂ ਦੁਬਿਧਾ ਖਤਮ ਕਰਨੀ ਸੀ, ਇਹੀ ਦੁਬਿਧਾ ਦੀ ਪ੍ਰੋਬਲਮ ਆ ਗਈ ਹੈ। 4 ਕੁ ਦਿਨ ਮੰਨ ਲਿਆ, 4 ਦਿਨ ਨਹੀਂ ਮੰਨਿਆਂਗੇ ਦੁਬਿਧਾ ਵੀ ਦੁਨੀਆ ਵਾਲਾ ਰਸਤਾ ਤੁਰਾਂ ਕਿ ਉਹਦੇ ਵਾਲਾ ਰਸਤਾ ਤੁਰਾਂ, ਭਗਤ ਵਾਲਾ ਰਸਤਾ ਤੁਰਾਂ। ਪਾਰਸ ਪਰਸ ਹੈ ਦੁਬਿਧਾ ਨਾ ਹੋਈ, ਅਤੇ ਫਿਰ ਉਹ ਕਹਿੰਦੇ ਨੇ ਸੋ ਮੁਨ ਮਨ ਕੀ ਦੁਬਿਧਾ ਖਾਏ। ਮੁਨੀ ਕੌਣ ਹੈ? ਮੁਨੀ ਉਹ ਹੈ ਜਿਹਨੇ ਆਪਣੇ ਮਨ ਦੀ ਦੁਬਿਧਾ ਖਾ ਲਈ ਹੈ। ਚਲੋ ਸੌਖਾ ਜਿਹਾ ਆਪ ਜੀ ਦੇ ਅੱਗੇ ਉਦਾਹਰਣ ਰੱਖਦੇ ਹਾਂ। ਜਦੋਂ ਸਾਡੇ ਬੱਚੇ ਖਾਸ ਕਰਕੇ ਪਲੱਸ 2 ਕਲਾਸ ਕਰ ਲੈਂਦੇ ਨੇ, ਆਹ ਹੁਣ ਪੇਪਰ ਚੱਲਣੇ ਨੇ,
ਤੇ ਉਹਦੇ ਵਿੱਚ ਠੀਕ ਹੈ ਅੱਜ ਕੱਲ੍ਹ ਸਾਡੇ ਕੋਲ ਐਜੂਕੇਸ਼ਨ ਸਿਸਟਮ ਇੱਦਾਂ ਦਾ ਆ ਗਿਆ ਕਿ ਬਹੁਤਿਆਂ ਬੱਚਿਆਂ ਨੂੰ ਪਤਾ ਹੀ ਹੁੰਦਾ ਲਗਭਗ ਮੈਂ ਕਿਹੜਾ ਟਰੈਕ ਲੈਣਾ ਕਿ ਮੈਂ ਕਿਸ ਰਸਤੇ ਦੇ ਉੱਤੇ ਜਾਣਾ ਕਿਸ ਸਟ੍ਰੀਮ ਦੇ ਵਿੱਚ ਜਾਣਾ ਪਰ ਨੋਰਮਲੀ ਤੁਸੀਂ ਵੇਖੋਗੇ 10th ਤੋਂ ਬਾਅਦ 'ਚ ਵੀ ਉਹੀ ਸਵਾਲ ਖੜਾ ਹੁੰਦਾ ਮੈਂ ਕਿਹੜਾ ਸਟ੍ਰੀਮ ਚੁਣਾਂ ਜੀ ਮੈਂ ਨਹੀਂ ਕਹਿੰਦਾ ਕਿ ਪਤਾ ਨਹੀਂ ਹੁੰਦਾ ਪਰ ਦੁਵਿਧਾ ਹੈ ਉਹਦੇ ਵਿੱਚ ਜੇ ਕਿਤੇ ਰੱਬ ਨਾ ਕਰੇ ਗਲਤ ਚੁਣਿਆ ਗਿਆ ਉਹ ਫਿਰ ਸੋਚਦਾ ਫਿਰਦਾ ਆਹ ਮੈਂ ਪਤਾ ਨਹੀਂ ਕਦ ਨਹੀਂ ਚੁਣ ਲਿਆ ਇਹੀ ਹਾਲ ਅੱਗੇ ਜਾ ਕੇ ਤੁਸੀਂ ਵੇਖ ਲਓ ਪਲੱਸ ਟੂ ਦੇ ਵਿੱਚ ਪਲੱਸ ਟੂ ਤੋਂ ਬਾਅਦ 'ਚ ਹੁਣ ਮੈਂ ਕਿਹੜੇ ਫੀਲਡ ਦੇ ਵਿੱਚ ਜਾਵਾਂ ਇਹੀ ਪ੍ਰੋਬਲਮ ਅੱਗੇ ਜੋਬ ਸੈਕਟਰ ਦੇ ਵਿੱਚ ਵੀ ਇਹੀ ਪ੍ਰੋਬਲਮ ਕਿਹਨੂੰ ਚੁਣਾਂ ਕਿਹਨੂੰ ਨਾ ਚੁਣਾਂ ਕਿੰਨੀ ਦੁਵਿਧਾ ਹੈ ਇਹ ਨੋਰਮਲ ਜੀਆਂ ਗੱਲਾਂ ਨੇ ਮਤਲਬ ਚਲੋ ਹੋ ਸਕਦਾ ਕਿਸੇ ਵੇਲੇ ਗਲਤ ਵੀ ਹੋ ਜਾਵੇ ਸਹੀ ਵੀ ਹੋ ਜਾਵੇ ਲੋਕ ਕੋਰਸ ਲੈ ਕੇ ਕੋਰਸ ਛੱਡ ਦਿੰਦੇ ਨੇ ਕਿਉਂ ਸਿਰਫ ਇਸ ਕਰਕੇ ਗਲਤ ਚੁਣਿਆ ਗਿਆ ਉਸ ਇੱਕ ਫੀਲਡ ਚੁਣ ਲਿਆ ਹੈ ਗਲਤ ਚੁਣਿਆ ਗਿਆ ਜੀ ਹੁਣ ਮੈਨੂੰ ਛੱਡਣ ਲੱਗਾ ਹੁਣ ਮੈਂ ਦੂਜੇ ਪਾਸੇ ਜਾਵਾਂਗਾ ਕਿਉਂ ਗਲਤ ਚੁਣਿਆ ਸੀ ਕਿ ਦੁਵਿਧਾ ਸੀ ਮਨ ਦੇ ਵਿੱਚ ਇੰਨਾ ਮੈਂ ਕਲੈਰਿਟੀ ਵਾਲਾ ਹੈ ਹੀ ਨਹੀਂ ਸੀ ਇੰਨਾ ਕਲੀਅਰ ਮਾਈਂਡ ਹੈ ਹੀ ਨਹੀਂ ਸੀ ਔਰ ਮਨੁੱਖੀ ਮਨ ਹੈ ਵੀ ਇੱਦਾਂ ਦਾ ਜਿੰਨੀਆਂ ਆਪਸ਼ਨ ਹੋਣਗੀਆਂ ਉਨਾ ਹੀ ਜ਼ਿਆਦਾ ਫਸੇਗਾ ਜਿੰਨੀਆਂ ਆਪਸ਼ਨਸ ਜ਼ਿਆਦਾ ਇਹਦੇ ਸਾਹਮਣੇ ਰੱਖ ਦਿਉ ਇਹਦੇ ਲਈ ਉਨਾ ਹੀ ਰਿਜ਼ਲਟ ਕੱਢਣਾ ਔਖਾ ਹੋ ਜਾਵੇਗਾ ਇਹ ਤੁਸੀਂ ਆਪਣੇ ਪ੍ਰਤੱਖ ਦੇ ਵਿੱਚ ਕਰ ਲਿਓ ਤੁਸੀਂ ਦੁਨੀਆਂ ਨੂੰ ਵੇਖ ਲਿਓ ਪੜ੍ਹਾਈਆਂ ਨੂੰ ਵੇਖ ਲਿਓ ਇੱਕ ਦੋ ਟਰੈਕ ਹੋਣਗੇ ਬੰਦਾ ਸੌਖਾ ਚੁਣ ਲਵੇ ਉਹਦੇ ਸਾਹਮਣੇ ਟਰੈਕ ਹੀ ਵੀ ਜਿੱਦਾਂ ਟ੍ਰੇਨ ਦੀ ਪਟੜੀਆਂ ਦੇ ਉੱਤੇ ਵੇਖੋ ਨਾ ਕੀ ਹਾਲ ਹੋਇਆ ਸਟੇਸ਼ਨ ਦੇ ਉੱਤੇ ਪਤਾ ਨਹੀਂ ਕਿਹੜਾ ਕਿੱਧਰ ਨੂੰ ਜਾਈ ਜਾਣਾ ਇਸ ਕਰਕੇ ਬੰਦਾ ਸੋਚਦਾ ਇਹਨੂੰ ਵੀ ਚੁਣ ਲਵਾਂ ਨਹੀਂ ਨਹੀਂ ਇਹਨੂੰ ਛੱਡੋ ਇਹਨੂੰ ਚੁਣ ਲੈਣਾ ਨਹੀਂ ਨਹੀਂ ਇਹਨੂੰ ਛੱਡੋ ਇਹਨੂੰ ਚੁਣ ਲੈਣਾ ਕਿਸੇ ਪਾਸੇ ਨੂੰ ਵੀ ਨਹੀਂ ਚੁਣ ਪਾਉਂਦਾ ਇੱਦਾਂ ਹੀ ਸਮਾਨ ਲੱਗ ਜਾਂਦਾ ਮੁਨੀ ਕੌਣ ਹੈ ਮੁਨੀ ਉਹ ਹੈ ਜਿਹਨੇ ਆਪਣੇ ਮਨ ਦੀ ਦੁਵਿਧਾ ਖਾਲੀ ਹੈ ਆਪਣੇ ਮਾਈਂਡ ਨੂੰ ਕਲੀਅਰ ਕਰ ਲਿਆ ਹੈ ਜਿਸ ਬੰਦੇ ਨੇ ਮੈਂ ਬੇਨਤੀ ਕੀਤੀ ਹੈ ਬਾਬਾ ਕਬੀਰ ਸਾਹਿਬ ਕਹਿੰਦੇ ਕਬੀਰ ਧਰਤੀ ਅਰ ਆਕਾਸ਼ ਮੈਂ ਦੋਏ ਤੋਂ ਬਰੀ ਅਬਦ ਖੱਟ ਦਰਸ਼ਨ ਸੰਸੇ ਪਰੇ ਅਰ 84 ਸਿੱਧ ਕਹਿੰਦੇ ਵੀ ਇਹ ਡੁਐਲਿਟੀ ਤੂੰ ਧਰਤੀ ਤੇ ਆਕਾਸ਼ ਦੇ ਵਿੱਚ ਸਭ ਤੋਂ ਵੱਡੀ ਹੈ ਕਿਸੇ ਬੰਦੇ ਦੇ ਪੜ੍ਹ ਕੇ ਮੰਨ ਲਓ 90-95% ਨੰਬਰ ਆਉਣ ਪਰ ਉਹ ਦੁਵਿਧਾ ਦੇ ਵਿੱਚ ਟੈਸਟ ਨਹੀਂ ਦੇ ਸਕੇ ਵੀ ਟੈਸਟ ਕਿਹੜਾ ਦੇਣਾ ਉਹ ਵਿਚਾਰਾ ਕੀ ਕਰੇਗਾ ਉਹ ਤਾਂ ਫਸ ਗਿਆ ਇੰਟੈਲੀਜੈਂਟ ਹੈ ਪਰ ਰਸਤਾ ਨਹੀਂ ਚੁਣਿਆ ਜਾ ਸਕਿਆ ਉਹਦੀ ਦੁਵਿਧਾ ਨੇ ਉਹਨੂੰ ਮਾਰ ਲਿਆ ਇਸੇ ਕਰਕੇ ਧਰਮ ਦੇ ਵਿੱਚ ਵੀ ਉਹੀ ਦੁਵਿਧਾ ਹੈ ਬੰਦੇ ਦੀ ਵੀ ਇਹੀ ਦੁਵਿਧਾ ਹੈ ਵੀ ਮੈਂ ਕਿਹੜਾ ਰਸਤਾ ਚੁਣਾਂ ਅਤੇ ਮੈਂ ਦੁਨਿਆਵੀ ਵਾਲਾ ਦੁਨੀਆ ਵਾਲਾ ਰਸਤਾ ਚੁਣਾਂ ਵੀ ਦੁਨੀਆ 'ਚ ਚੀਜ਼ਾਂ ਵੇਖਦੀ ਹੈ ਅਤੇ ਫਿਰ ਜਾਂਦੀ ਹੈ ਅਤੇ ਮੈਂ ਰੱਬ ਦੇ ਰਸਤੇ ਨੂੰ ਪਹਿਲਾਂ ਰੱਬ ਨੂੰ ਵੇਖਾਂ ਅਤੇ ਫਿਰ ਰੱਬ ਵੱਲ ਤੁਰਾਂ ਅਤੇ ਮੈਂ ਸ਼ਬਦ ਵਾਲਾ ਰਸਤਾ ਚੁਣ ਲਵਾਂ ਸ਼ਬਦ ਵਾਲਾ ਤਾਂ ਔਖਾ ਹੈ ਐਡੀ ਛੇਤੀ ਚੁਣਿਆ ਵੀ ਨਹੀਂ ਜਾਂਦਾ ਪਰ ਦੁਨੀਆ ਬਾਕੀ ਪਿੱਛੇ ਇਲਾਕੇ ਚੱਲਣ ਵਾਲਾ ਕੰਮ ਜ਼ਿਆਦਾ ਹੋ ਜਾਂਦਾ ਵੀ ਜਿੱਦਾਂ ਦੁਨੀਆ ਦੇ ਨਿਯਮ ਨੇ ਸ਼ਾਇਦ ਰੱਬੀ ਰਸਤਾ ਵੀ ਉਹ ਨਿਯਮ ਦੇ ਵਿੱਚ ਉਹ ਕਹਿੰਦੇ ਨੇ ਸੋ ਮੁੱਲ ਮਨ ਕੀ ਦੁਵਿਧਾ ਖਾਏ ਆਪਣੇ ਮਨ ਦੇ ਜਿਸ ਬੰਦੇ ਨੇ ਥੋਟ ਕਲੀਅਰ ਕਰ ਲਈ ਹੈ ਇਹੀ ਦੌੜ ਹੈ ਬਸ ਗੁਰੂ ਬਖਸ਼ ਲਵੇ ਬੰਦੇ ਦੀ ਲੜਾਈ ਕਿਹਦੇ ਨਾਲ ਹੈ ਬਾਹਰ ਤਾਂ ਚਲੋ ਚੱਲਦਾ ਹੀ ਰਹਿੰਦਾ ਹੈ ਬਾਹਰ ਵਾਲੇ ਤੋਂ ਤਾਂ ਬੰਦਾ ਦੌੜ ਜਾਵੇਗਾ ਮੇਰੀ ਕਿਸੇ ਨਾਲ ਲੜਾਈ ਹੋਈ ਮੈਂ ਪਿੱਛੇ ਹੋ ਗਿਆ ਹੁਣ ਮੇਰੇ ਸਾਹਮਣੇ ਤਾਂ ਨਹੀਂ ਹੈ ਉੱਥੋਂ ਤਾਂ ਮੈਂ ਖੜਾ ਛਡਾ ਲਿਆ ਅਤੇ ਜਿਹੜੇ ਮਨ ਦੇ ਥੋਟ ਮੇਰੇ ਚੱਲਦੇ ਪਏ ਨੇ ਵੀ ਮਨ ਦੇ ਥੋਟ ਦੇ ਨਾਲ ਮਨ ਦੇ ਨਾਲ ਜੰਗ ਚੱਲਦੀ ਪਈ ਹੈ ਉੱਥੇ ਦੁਵਿਧਾ ਹੈ ਵੀ ਆਹ ਚੀਜ਼ ਕਰ ਲਵਾਂ ਨਾ ਕਰਾਂ ਕਰਨੀ ਚਾਹੀਦੀ ਹੈ ਕਿ ਨਹੀਂ ਕਰਨੀ ਚਾਹੀਦੀ ਉੱਥੇ ਕਿੱਥੇ ਉਹਨੂੰ ਕਹਿੰਦੇ ਨੇ ਮੁਨੀ ਹੈ ਹੀ ਉਹ ਹੈ ਜਿਹੜਾ ਇਸ ਦੁਵਿਧਾ ਨੂੰ ਖਾ ਜਾਂਦਾ ਜਿਹਦਾ ਵਿਜ਼ਨ ਕਲੀਅਰ ਹੋ ਗਿਆ ਵੀ ਠੀਕ ਹੈ ਸਾਰਾ ਕੁਝ ਕਲੀਅਰ ਹੈ ਉਹਦੇ ਸਾਹਮਣੇ ਜਦੋਂ ਤੱਕ ਕਲੀਅਰ ਹੀ ਨਹੀਂ ਅਸੀਂ ਕੀ ਤੁਰ ਲਵਾਂਗੇ ਇਸ ਰਸਤੇ 'ਤੇ ਅਤੇ ਇਹੀ ਜਿਹੀ ਕਲੈਰਿਟੀ ਚਾਹੀਦੀ ਸੀ ਸਾਡੇ ਮਾਈਂਡ ਦੇ ਵਿੱਚ ਸਾਡੇ ਖਿਆਲਾਂ ਦੀ ਕਲੈਰਿਟੀ ਇਹਨੂੰ ਹੀ ਆਖਿਆ ਜਾਂਦਾ ਸੋ ਮੁੱਲ ਮਨ ਕੀ ਦੁਵਿਧਾ ਖਾਏ ਬਿਨ ਦੁਆਰੇ ਤ੍ਰੈ ਲੋਕ ਸਮਾਏ ਜਿਸ ਜਿਹੜਾ ਰੱਬ ਸਮਝ ਲਓ ਵੀ ਦੁਆਰਿਆਂ ਤੋਂ ਬਾਹਰ ਹੈ ਨੌ ਦੁਆਰੇ ਨੇ ਨੌ ਦਰਵਾਜ਼ੇ ਨੇ ਸਰੀਰ ਦੇ ਜਿਹਦੇ ਵਿੱਚ ਅੱਖਾਂ ਨੇ ਕੰਨ ਨੇ ਨੱਕ ਨੇ ਸਾਡਾ ਮੂੰਹ ਆ ਜਾਂਦਾ ਹੈ ਇੱਦਾਂ ਨੌ ਜਿਹੜੇ ਦਰਵਾਜ਼ੇ ਹੁੰਦੇ ਆ ਜਿਹਦੇ ਨਾਲ ਅਸੀਂ ਸੰਸਾਰ ਨੂੰ ਅੰਦਰ ਲੈ ਕੇ ਜਾਂਦੇ ਹਾਂ ਅਤੇ ਸੰਸਾਰ ਦੀ ਇਨਫੋਰਮੇਸ਼ਨ ਜਿਹੜੀ ਅੰਦਰ ਗਈ ਹੋਈ ਉਹ ਬਾਹਰ ਕੱਢਦੇ ਹਾਂ ਬਿਨ ਦੁਆਰੇ ਤ੍ਰੈ ਲੋਕ ਸਮਾਏ ਤ੍ਰੈ ਲੋਕ ਦਾ ਮਤਲਬ ਹੋ ਗਿਆ ਤਿੰਨ ਲੋਕ ਆਕਾਸ਼ ਧਰਤੀ ਅਤੇ ਧਰਤੀ ਦੇ ਹੇਠਾਂ ਇਹ ਤਿੰਨ ਲੋਕ ਮੰਨੇ ਜਾਂਦੇ ਜਿਹੜਾ ਅਕਾਲ ਪੁਰਖ ਵਾਹਿਗੁਰੂ ਇਹਨਾਂ ਨੌ ਦੁਆਰਿਆਂ ਤੋਂ ਵੱਖਰਾ ਹੈ ਤਿੰਨਾਂ ਲੋਕਾਂ ਤੋਂ ਵੱਖਰਾ ਹੈ ਉਹਨਾਂ ਦੇ ਵਿੱਚ ਉਹ ਸਮਾ ਜਾਂਦਾ ਹੈ ਜਿਹਨੇ ਆਪਣੀ ਦੁਵਿਧਾ ਖਾ ਲਈ ਜਿਹੜਾ ਸ਼ਬਦ ਦੇ ਆਖੇ ਲਾ ਕੇ ਤੁਰਿਆ ਜਿਹੜਾ ਨਾਮ ਦੇ ਆਖੇ ਲਾ ਕੇ ਤੁਰਿਆ ਦੁਨਿਆਵੀ ਚੀਜ਼ਾਂ 'ਤੇ ਇਹਨਾਂ ਤ੍ਰੈਗੁਣ ਤੋਂ ਉੱਤੇ ਹੋ ਹੀ ਨਹੀਂ ਸਕਦੀ ਉਹਨਾਂ ਤੋਂ ਸੰਸਾਰ ਤੋਂ ਬਾਹਰ ਤੋਂ ਚੀਜ਼ ਬੰਦਾ ਸੋਚ ਵੀ ਨਹੀਂ ਸਕਦਾ ਫਿਰ ਬਚਨ ਕੀ ਆਇਆ ਮਨ ਕਾ ਸੁਭਾਉ ਸਭ ਕੋਈ ਕਰੇ ਮੋਸਟਲੀ ਲੋਕ ਕੀ ਕਰਦੇ ਨੇ ਉਹਨਾਂ ਦਾ ਜੋ ਮਨ ਕਹਿੰਦਾ ਹੈ ਨਾ ਉਹ ਉਸੇ ਨੂੰ ਧਰਮ ਮੰਨ ਲੈਂਦੇ ਉਹਨਾਂ ਨੂੰ ਇੰਝ ਲੱਗਦਾ ਵੀ ਰੱਬੀ ਰਸਤਾ ਇਹੀ ਹੈ ਕਹਿੰਦੇ ਹਾਂਜੀ ਠੀਕ ਹੈ ਜੀ ਇਹੀ ਹੈ ਉਹ ਇਸੇ ਕਰਕੇ ਉਹਨਾਂ ਨੂੰ ਇੰਝ ਲੱਗਣ ਲੱਗ ਪਿਆ ਵੀ ਮੈਂ ਫੁੱਲ ਚੜ੍ਹਾ ਦਿੱਤਾ ਇਹ ਰੱਬੀ ਰਸਤਾ ਹੋ ਗਿਆ ਮੈਂ ਫੁੱਲ ਨਹੀਂ ਚੜ੍ਹਾਇਆ ਇਹ ਰੱਬੀ ਰਸਤਾ ਨਹੀਂ ਹੋ ਆਪਣੀ ਜਿੱਦ ਵਾਲਾ ਰਸਤਾ ਇੱਕ ਫੜ ਲਿਆ ਹੈ ਬਸ ਆਪਣੇ ਹੱਥ ਵਾਲਾ ਇੱਕ ਰਸਤਾ ਹੈ ਉਹਨੂੰ ਕਹਿੰਦੇ ਮਨ ਕਾ ਸੁਭਾਅ ਸਭ ਕੋਈ ਕਰੇ ਮੇਰੇ ਮਨ ਨੇ ਕੀਤਾ ਸੀ ਮੈਂ ਪਾਠ ਕਰ ਲਿਆ ਮੈਨੂੰ ਨਹੀਂ ਕੀਤਾ ਨਹੀਂ ਕੀਤਾ ਮਨ ਨੇ ਕੀਤਾ ਸੀ ਗੁਰਦੁਆਰੇ ਆ ਗਿਆ ਮਨ ਨੇ ਕੀਤਾ ਨਹੀਂ ਕੀਤਾ ਮਨ ਨੇ ਕੀਤਾ ਕਥਾ ਕਰ ਲਈ ਮਨ ਨੇ ਨਹੀਂ ਕੀਤਾ ਮਨ ਨੇ ਨਹੀਂ ਕਥਾ ਕੀਤੀ ਮਨ ਨੇ ਕੀਤਾ ਸੇਵਾ ਕਰ ਲਈ ਮਨ ਨੇ ਨਹੀਂ ਕੀਤਾ ਅਤੇ ਨਹੀਂ ਕੀਤੀ ਵੇਖ ਲਓ ਕਿਹਦੇ ਆਸਰੇ ਚੱਲਦੇ ਪਏ ਉਸ ਗੁਰੂ ਬਖਸ਼ਿਸ਼ ਕਰੇ ਤੁਸੀਂ ਰੋਜ਼ ਦੀ ਸੰਗਤ ਕਰਦੇ ਜੇ ਮੈਂ ਇਸ ਕਰਕੇ ਬੇਨਤੀ ਕਰ ਦਿੰਦਾ ਹੁੰਦਾ ਕਿ ਇੱਕ ਸਮਾਂ ਇੱਦਾਂ ਦਾ ਬਣ ਜਾਂਦਾ ਵੀ ਜਿਹਦੇ ਵਿੱਚ ਸਾਡਾ ਸਮਝ ਲਓ ਸੁਭਾਅ ਇੱਦਾਂ ਦਾ ਬਣ ਜਾਂਦਾ ਹੈ
पर जिहड़े बंदे ने शुरू करना होवे उहदे लई तां बहुत औखा है, इसे करके ट्रैक नहीं बन पाउंदा, छुट जांदा सारा सब, कदे रूटीन ही नहीं बन पाउंदा। उहनूं कहिंदे ने मन का सुभाउ, सब कोई करे, हर कोई अपने मन दे अक्खे लाके तुरदा पिया है, पर की है करता हुए सो अनपैर है। जिहड़ा अकाल पुरख वाहिगुरू है ना, वह समझ लो ये तो थोड़ा जिहा वक्खरे रूप दे विच है, वह अनुभव के रूप दे विच है, वह मन के सुभाव दे विच नहीं है, मन के सुभाव तो उत्ते चलता है, वह करता हुए सो अनबैर है। जिन्हें भी असी कर्म कांड करते हैं गुरु बख्श लवे, है तो शब्द वड्डा है, मैं आप जी के चरणों माफ़ी मांग के कह दूँ, है तो सारा कुछ एक कर्म कांड है, पर कर्म कांड क्यों किया जाता है? कर्म कांड मंजिल नहीं होंगी, मंजिल उत्ते लैके जाने का एक साधन होता है, साड़ी गड्डी मंजिल नहीं है, पर गड्डी सानू मंजिल उत्ते लैके जाती है। साड़ी जिहड़ी समझ लो भी असी कोई भी चीज़ यूज करते हाँ, वो चीज़ साड़ी मंजिल नहीं है। मैं ऑफिस जाना, मैं गड्डी ते चला गया, बस ते चला गया, बाइक ते चला गया, की फर्क पैंदा? पर इन्हां सारिआं ने हैल्प की है मेरी। इदां ही जिहड़ा रब्बी रस्ता है, इहदे विच असी जिन्ने कर्म करते हाँ, ये सारे कर्म साड़ी सहायता करन वाले हुंदे ने, हैल्प करन वाले हुंदे ने, भी इन्हां कर्मां नूं वरत के असी रब वाले रस्ते उत्ते पहुँच जाइए। जे नहीं पहुँच सके, भी कोई बंदे ने ऑफिस जाना सी तो गड्डी थोड़ी जी चंगी सी तो उहदे विच ही बैठा रहा, भी गड्डी च बहुत मजा आ रहा, भी इत्थे बैठा रहा, तू कहणगे भी उठ के तैनूं जाना ही पैणा, क्योंकि मंजिल तेरी दफ्तर है, तैनूं उत्थे पहुँचना पैणा। बहुती जिहड़ी धार्मिक दुनिया है वह कर्मां च ही फसी हुई है, कर्म दोहराई जाती है, कर्म दोहराई जाती है। यह बिल्कुल इदां दी गल है भी जदों ऑफिस के अगर उतरन का वेला आता ना, उदों नहीं उतरता, जब आप देखते हैं मैट्रो के उत्ते भी अपना स्टेशन नहीं उतरे तो फिर ट्रैक के गांह चला ही जाना ना, वो उन्हें तो गांह लै ही जाने, फिर जो वापसी का समय आया फिर नहीं उतरिया, उन्हें फिर इधर भजाता। ये सिर्फ इदां दी गल, कर्मां दी रिहर्सल इन्नी ज़्यादा है। बाबा रविदास कहिंदे भाई इस गल नूं सुनो, फल कारण फूली बन राए। सब तो पहला ना बनस्पति दे विच किसी भी पौधे नूं फल लगना होवे, सब तो पहला फुल लगते हैं, सब तो पहला फुल पैंदे। कोई भी बहुतियां तुहाड़े सब इत्थे घरां दे विच वी असीं वेख्या होवेगा, सब तो पहला फुल पैंदा है। हौली हौली फुल दीआं जिहड़ियां पंखुड़ियां हुंदियां ने वो झड़नियां शुरू हो जांदियां, ते पिछे की रह जांदा है? फल रह जांदा है। नींबू नूं पहला फुल पैंदे ने, बाद दे विच नींबू दा जिहड़ा वो फल बणदा। जिन्नी भी बनस्पति है उहदे विच की है? फल कारण फूली बन राए। सब तो पहला फल आउंदा है वाहिगुरू, सब तो पहला फुल आउंदा है, फिर फल बन जाता है, तो फिर की है? फल लगा तब फूल बिलाए। तुसी उस प्रैक्टिकल नूं वेख लेना, ज्यों ज्यों उहदे विच्चों एक फल निकलना शुरू हुंदा ना, तो अपने आप ही रोज़ एक अद्धा जिहड़ा वो पंखड़ी जिहनूं दी झड़नी शुरू हो जाती है, वो जिन्नी सॉफ्टनैस है हौली हौली खत्म होनी शुरू हो जाती है। अनार नूं वेख लो तुसी, अमरूद नूं वेख लो, इस पासे तो बहुते जिहड़े ने वो सारे फुल्लां दे विच्चों निकलदे पए। फल कारण फूली बन राए, फल लागा, जदों फल लग गया तब फूल बिलाए, फिर की हो गया? फुल डिग पे। हुण की है? ज्ञान कारण कर्म अभ्यास। आज जो कुछ असी करते पे, चाहे मैं बोलता पिया हाँ, तो इदां कह लो भी तुसीं सुनते पे जे, जां इदां कह लो भी महाराज ने सेवा ला दित्ती, तुहाडा पाठ करना मेरा पाठ करना, तुहाडी कथा सुननी मेरी कथा सुननी, जिहड़ा मैं बाद भी सुनदा हाँ कितें, मेरी सेवा करनी तुहाडी सेवा करनी, ये सारा सिर्फ इस करके है कि समझ लो वो जो फुल है ना वो फल दे विच बदल जाए। कुछ अंदर अंदर मेन तो गल है कि मान लो मैं घर के फसल बीजी, तो मैं कहूँ फुल बड़े सोहने पे ने, फुल मंजिल थोड़ा सी, मंजिल फल से, भी फल होगा तो मैं कुछ वेचागा, फल ही नहीं तो कल फुलों में मैं की करा? उन्हूं की क्या है? ज्ञान कारण कर्म अभ्यास। अब जिन्ना अभ्यास करते हैं ना, सारा इस करके है कि सानू कुछ समझ आ जाए, कुछ पता लग जाए। शब्द इसे करके पढ़िया जाता है, नहीं तो इतने भी तो हो सकता है कि गुरु ग्रंथ साहिब महाराज लगे हुए ने, महाराज जी का प्रकाश होया, तो बंदा ना पढ़े हुक्म की आया, ना पढ़े कीर्तन च की बोलिया है, ना पढ़ा लगे भी कथा च की बोलिया गया, ना कोई बोले ना कोई सुने, कख ना करे, बस आके तो बंदा चला जाए, तो 20 साल भी आता रहे तो की सीख लवेगा? फिर कुछ भी नहीं सीख पाऊंगा। इसे करके सिख ने शब्द के नाल अपने आप में इंटरैक्ट करना होंगे, भी वेखना होंगे भी शब्द कह की रहा है। बाहर हुक्मनामे इसे करके लिखे जाते हैं, ये सिर्फ पढ़न दियां गल्लां नहीं होंदियां, पढ़ लिया तो गल मुक गई, वो वेखना भी होंगे भी जो उत्थे लिखा गया है वो समझ आ भी रहा मैनूं कि महाराज कह की रहे ने। तुसीं चंगे जे मैं बेनती कर देवां फिर इहदा मतलब ये नहीं होंदा भी मैं तुहानूं कह रहा हाँ, पर कारण की है? सिर्फ ज्ञान पैदा हो जाए। स्कूल मैं जा रहा हाँ, क्यों जा रहा? भी पढ़ाई आ गई, स्कूल जाना तो मंजिल नहीं है, मंजिल तो पढ़ाई है, कर्म मंजिल नहीं ने, मंजिल है ज्ञान। ज्ञान है कारण कर्म अभ्यास, ते जिद्दां जदों फल लग जांदा ते फुल डिग पैंदा है ना,
ਗਿਆਨ ਭਇਆ ਤਾਂ ਕਰਮ ਹੈ ਨਾਸ, ਬਹੁਤੇ ਇਹੋ ਜਿਹੇ ਕਰਮਾਂ ਦਾ ਨਾਸ਼ ਹੋ ਜਾਂਦਾ ਹੈ। ਨਾਸ਼ ਹੋਣ ਦਾ ਮਤਲਬ ਕੀ ਹੋ ਗਿਆ? ਬੰਦਾ ਕਰਮ ਆਸ਼ਰਿਤ ਨਹੀਂ ਰਹਿੰਦਾ। ਹੁਣ ਜਦੋਂ ਸਾਨੂੰ ਸਕੂਲ ਦੇ ਵਿੱਚੋਂ ਅਸੀਂ ਡਿਗਰੀ ਲੈ ਲਈ, ਮਾਫੀ, ਸਕੂਲ ਦੇ ਵਿੱਚੋਂ ਸਰਟੀਫਿਕੇਟ ਲੈ ਲਿਆ, ਮੈਂ 10th ਕਰ ਲਈ ਹੈ ਜੀ ਸਕੂਲ ਦੇ ਵਿੱਚ, ਹੋ ਸਕਦਾ ਬਾਅਦ ਦੇ ਵਿੱਚ ਮੈਂ ਕਦੀ ਸਕੂਲ ਦੇ ਲਾਗੇ ਵੀ ਨਾ ਗਿਆ ਹੋਵਾਂ ਉਸਦੇ, ਪਰ ਉਹਦਾ ਸਰਟੀਫਿਕੇਟ ਤਾਂ ਮੇਰੇ ਕੋਲ ਹੈ। ਹੁਣ ਥੋੜ੍ਹਾ ਸਕੂਲ ਨੂੰ ਫੜ ਛੱਡਾਂਗਾ ਵੀ ਹੁਣ ਵੀ ਮੈਂ ਸਕੂਲ ਨੂੰ ਫੜ ਕੇ ਰੱਖਣਾ ਵੀ ਭਾਈ ਇੱਥੋਂ ਮੈਂ ਪੜ੍ਹ ਕੇ ਨਿਕਲੇ, ਉੱਥੇ ਫੜ ਕੇ ਰੱਖਾਂਗਾ ਤਾਂ ਗਾਂਹ ਕਿੱਦਾਂ ਪਹੁੰਚਾਂਗਾ, ਗਾਂਹ ਤਾਂ ਜਾ ਹੀ ਨਹੀਂ ਸਕਦਾ। ਹਰ ਇੱਕ ਕਰਮ ਨੂੰ ਜਿੱਥੋਂ ਜਿੱਥੋਂ ਤੱਕ ਉਹ ਲੈ ਕੇ ਜਾਂਦਾ ਹੈ ਉੱਥੋਂ ਤੱਕ ਫੜ ਕੇ ਉਹਨੂੰ ਛੱਡ ਕੇ ਅਤੇ ਫਿਰ ਅਗਲੇ ਰਸਤੇ ਦੇ ਉੱਤੇ ਜਾਣਾ। ਜਿਹੜੇ ਮਾਈਲ ਸਟੋਨ ਹੁੰਦੇ ਨੇ, ਇੱਕ ਨੂੰ ਛੱਡ ਦਿੱਤਾ, ਇਸ ਤੋਂ ਅਗਲੇ ਵੱਲ ਜਾਣਾ, ਉਹਦੇ ਤੋਂ ਅਗਲੇ ਵੱਲ ਜਾਣਾ, ਸਿਰਫ ਇਸੇ ਕਰਕੇ ਹੈ। ਗਿਆਨ ਪਾਇਆ ਜਦੋਂ ਸਮਝ ਆ ਗਈ ਤਾਂ ਕਰਮ ਹੈ ਨਾਸ਼, ਉਹ ਕਰਮ ਦਾ ਨਾਸ਼ ਹੋ ਗਿਆ। ਕ੍ਰਿਤ ਕਾਰਨ ਦਦ ਮਥੈ ਸਿਆਨ, ਜਿੱਦਾਂ ਉਹ ਕਹਿੰਦੇ ਨੇ ਕਿ ਘਰ ਦੇ ਵਿੱਚ ਦੁੱਧ ਕਿਉਂ ਰਿੜਕਿਆ ਜਾਂਦਾ, ਬੀਬੀ ਨੂੰ ਸ਼ੌਂਕ ਥੋੜ੍ਹਾ ਹੁੰਦਾ ਵੀ ਸਾਰਾ ਦਿਨ ਵਧਾਣੀ ਘੁਮਾਉਂਦੀ ਰਹੇ ਉਹਦੇ ਵਿੱਚ, ਉਹਦਾ ਰੀਜ਼ਨ ਹੁੰਦਾ ਵੀ ਉਹਦੇ ਵਿੱਚੋਂ ਉਹਨੇ ਜਿਹੜਾ ਹੈ ਉਹ ਘਿਓ ਪ੍ਰਾਪਤ ਕਰਨਾ ਹੈ ਤਾਂ ਹੈ। ਇਹ ਥੋੜ੍ਹਾ ਵੀ ਸਾਰਾ ਦਿਨ ਵਧਾਣੀ ਚੱਲਦੀ ਰਹੀ ਅਤੇ ਬੜੀ ਖੁਸ਼ੀ ਹੈ ਜੀ ਵਧਾਣੀ ਚੱਲਦੀ ਰਹੀ ਹੈ, ਕਰਮਕੰਡਾਂ ਦੀ ਵਧਾਣੀ ਸਾਰਾ ਦਿਨ ਚੱਲਦੀ ਰਹੇ ਇਸ ਕਰਕੇ ਥੋੜ੍ਹਾ ਜ਼ਿੰਦਗੀ ਹੈ ਵੀ ਮੈਨੂੰ 20 ਸਾਲ ਹੋ ਗਏ ਨੇ ਮੈਂ ਇੱਕੋ ਹੀ ਕੰਮ ਕਰੀ ਜਾਂਦਾ, ਇੱਕੋ ਕੰਮ ਕਰੀ ਜਾਂਦਾ, ਸਮਝ ਦਾ ਲੈਵਲ ਨਾਲ ਨਾਲ ਉੱਤੇ ਜਾਣਾ ਚਾਹੀਦਾ ਹੈ। ਕ੍ਰਿਤ ਕਾਰਨ ਘਿਓ ਦੇ ਕਾਰਨ ਦੱਧ ਮੱਥੇ ਸਿਆਣ, ਸਿਆਣੀ ਬੀਬੀ ਜਿਹੜੀ ਹੈ ਸਮਝਦਾਰ ਬੀਬੀ ਹੈ, ਇਸ ਕਰਕੇ ਦੁੱਧ ਰਿੜਕਦੀ ਹੈ ਵੀ ਭਾਈ ਘਿਓ ਨਿਕਲ ਜਾਵੇ ਦੁੱਧ ਦੇ ਵਿੱਚੋਂ। ਪਹਿਲਾਂ ਹੱਥਾਂ ਨਾਲ ਰਿੜਕਿਆ ਜਾਂਦਾ ਸੀ, ਤੁਹਾਨੂੰ ਵੀ ਪਤਾ ਵੀ ਡੇਢ ਡੇਢ ਦੋ ਦੋ ਘੰਟੇ ਵੀ ਲੱਗ ਜਾਂਦੇ ਸੀ ਅਤੇ ਬਾਹਾਂ ਥੱਕ ਜਾਂਦੀਆਂ ਸੀ, ਤੁਹਾਨੂੰ ਸ਼ੌਂਕ ਥੋੜ੍ਹਾ ਸੀ ਵੀ ਪਾਣੀ 'ਚ ਮਧਾੜੀ ਪਾ ਕੇ ਬਾਹਾਂ ਥਕਾਉਂਦੀ ਹੋਵੇ, ਕਿਉਂ ਸੀ? ਸਿਰਫ ਇਸ ਕਰਕੇ ਵੀ ਜੋ ਕਰਦੇ ਪਏ ਹਾਂ ਇਹਦੇ ਵਿੱਚੋਂ ਕੁਝ ਹਾਸਲ ਹੋਵੇ। ਕ੍ਰਿਤ ਕਾਰਨ ਦੱਦ ਮੱਥੇ ਸਿਆਣ, ਜੀਵਨ ਮੁਕਤ ਸਦਾ ਨਿਰਵਾਣ, ਕਹਿੰਦੇ ਇਸ ਕਰਕੇ ਕਰਨਾ ਸੀ ਵੀ ਜਿਉਂਦੇ ਜੀ ਅਸੀਂ ਮੁਕਤ ਹੋ ਜਾਈਏ, ਕਰਮ ਇਸ ਕਰਕੇ ਕਰਨੇ ਸੀ, ਸਮਝ ਇਸ ਕਰਕੇ ਲੈਣੀ ਸੀ, ਦੁਨਿਆਵੀ ਰਸਤੇ ਤੋਂ ਉੱਤੇ ਹੁਣ ਅੱਗੇ ਚੱਲ ਗਏ ਦੁਬਿਧਾ ਖਾਲੀ, ਇਸ ਕਰਕੇ ਕਰਨਾ ਸੀ ਵੀ ਭਾਈ ਜਿਉਂਦੇ ਜੀ ਅਸੀਂ ਮੁਕਤ ਹੋ ਜਾਂਦੇ, ਸਾਡੇ ਕਰਮ ਇੱਦਾਂ ਦੇ ਹੁੰਦੇ ਅਤੇ ਅਸੀਂ ਕਰਮਾਂ ਦੇ ਵਿੱਚ ਹੀ ਇੰਨਾ ਫਸ ਗਏ ਵੀ ਮੁਕਤੀ ਦੀ ਤਾਂ ਗੱਲ ਹੀ ਬੜੀ ਦੂਰ ਦੀ, ਸਾਨੂੰ ਕਰਮਾਂ ਨੇ ਫਸਾ ਲਿਆ। ਵੇਦ ਪੁਰਾਣ ਸਭੇ ਮਤ ਸੁਣ ਕੇ ਕਰੀ ਕਰਮ ਕੀ ਆਸਾ, ਅਤੇ ਫਿਰ ਉਹ ਬਾਬਾ ਰਵਿਦਾਸ ਬਾਬਾ ਕਬੀਰ ਕਹਿੰਦੇ ਨੇ ਵਿਚਾਰੇ ਉਹ ਜਿੰਨੇ ਲੋਕ ਸੀ ਉਹ ਪੰਡਿਤ ਦੇ ਕੋਲ ਪਹੁੰਚੇ ਅਤੇ ਪੰਡਿਤ ਜੀ ਨੇ ਆਪ ਫਸੇ ਹੋਏ ਸੀ ਅਤੇ ਪੰਡਿਤ ਨੇ ਲੋਕ ਵੀ ਫਸਾ ਲਏ। ਜੀਵਨ ਮੁਕਤ ਸਦਾ ਨਿਰਵਾਣ, ਜਿਉਂਦਿਆਂ ਜੀਵ ਮੁਕਤ ਹੋਣਾ ਸੀ, ਨਿਰਵਾਣ ਹੋਣਾ ਸੀ, ਇਸ ਕਰਕੇ ਇਹ ਸਾਰੇ ਗਿਆਨ ਦੀ ਗੱਲ ਸੀ। ਕਹਿ ਰਵਿਦਾਸ ਪਰਮ ਬੈਰਾਗ, ਬਾਬਾ ਰਵਿਦਾਸ ਕਹਿੰਦੇ ਭਾਈ ਤੈਨੂੰ ਮੈਂ ਇੱਕ ਬੈਰਾਗ ਦੀ ਗੱਲ ਦੱਸਦਾ, ਬੈਰਾਗ ਦੀ ਗੱਲ ਇਹ ਨਹੀਂ ਕਿ ਬਸ ਸਾਰਾ ਦਿਨ ਅੱਖਾਂ 'ਚੋਂ ਪਾਣੀ ਨਿਕਲਦਾ ਰਹੇ, ਇਹ ਬੈਰਾਗ ਨਹੀਂ, ਬੈਰਾਗ ਦੀ ਗੱਲ ਕਹੀ ਵੀ ਤੈਨੂੰ ਮੈਂ ਨਾ ਇੱਕ ਸਮਝ ਦੀ ਉੱਚੇ ਲੈਵਲ ਦੀ ਗੱਲ ਦੱਸਦਾ ਹਾਂ, ਉਹ ਕੀ ਹੈ? ਹਿਰਦੈ ਰਾਮ ਕੀ ਦਾ ਜਪਸ ਅਪਾਰ, ਵੀ ਤੂੰ ਆਪਣੇ ਦਿਲ ਦੇ ਵਿੱਚ ਵੱਸਦੇ ਰੱਬ ਨੂੰ ਕਿਉਂ ਨਹੀਂ ਜਪਦਾ ਜਿਹੜਾ ਤੇਰੇ ਸਭ ਤੋਂ ਨੇੜੇ ਹੈ? ਤੂੰ ਦੁਨਿਆਵੀ ਤੌਰ ਦੇ ਉੱਤੇ ਇਹੀ ਸੋਚੀ ਜਾਂਦਾ ਹੈ ਨਾ ਵੀ ਦੁਨਿਆਵੀ ਚੀਜ਼ਾਂ ਮੈਂ ਵੇਖਾਂਗਾ ਅਤੇ ਫਿਰ ਯਕੀਨ ਕਰਾਂਗਾ, ਅਤੇ ਰੱਬ ਦੇ ਬਾਰੇ ਵੀ ਤੇਰੀ ਸੋਚ ਇਹੀ ਹੈ ਵੀ ਰੱਬ ਵੇਖਾਂਗੇ ਅਤੇ ਫਿਰ ਉਹਨੂੰ ਮੰਨਾਂਗੇ, ਅਤੇ ਬਾਬਾ ਰਵਿਦਾਸ ਕਹਿੰਦੇ ਜੇ ਵੇਖਣ ਵਾਲੀ ਚੀਜ਼ ਮੰਨਣੀ ਹੈ ਅਤੇ ਰੱਬ ਤੇ ਉਹਨੂੰ ਵਿਚਾਰਾ ਇਹੋ ਜਿਹਾ ਵੇਖਣ ਵਾਲਾ ਰੱਬ ਤੇ ਬੁੱਢਾ ਵੀ ਹੋ ਜਾਣਾ ਸੀ, ਹੁਣ ਤੇ ਬੁੱਢਾ ਕਦ ਹੋਣਾ ਸੀ ਭਾਵੇਂ ਉਹਨੂੰ ਖਤਮ ਹੀ ਹੋ ਜਾਂਦਾ, ਕਿਹੜੀ ਚੀਜ਼ ਨਹੀਂ ਖਤਮ ਹੋਣੀ? ਮਹਾਰਾਜ ਕਹਿੰਦੇ ਨੇ ਜਾਣੋ ਸਤ ਹੋਵੰਤੋ ਮਰਨੋ ਦ੍ਰਿਸ਼ਟੇਣ ਮਿੱਥਿਆ, ਦ੍ਰਿਸ਼ਟੀ ਆਉਣ ਵਾਲੀ ਚੀਜ਼ 'ਤੇ, ਦ੍ਰਿਸ਼ਟੀ ਆਉਣ ਵਾਲੀ ਹਰ ਚੀਜ਼ 'ਤੇ ਮਿੱਥਿਆ ਹੈ, ਹਰ ਚੀਜ਼ 'ਤੇ ਖਤਮ ਹੋ ਰਹੀ ਹੈ, ਕਿਹੜੀ ਚੀਜ਼ ਨਹੀਂ ਖਤਮ ਹੋ ਰਹੀ? ਜੇ ਖਤਮ ਹੋ ਗਈ ਤਾਂ ਰੱਬ ਕਾਹਦਾ ਹੋਇਆ? ਇਸ ਕਰਕੇ ਭਗਤ ਦੇ ਕੋਲ ਪ੍ਰਮਾਣ ਹੈ ਸ਼ਬਦ ਦਾ, ਸ਼ਬਦ ਦੇ ਆਖੇ ਲੱਗ ਕੇ ਉਹਨੇ ਜਿੰਨੇ ਵੀ ਰਸਤੇ ਨੂੰ ਸਫ਼ਰ ਦੇ ਵਿੱਚ ਤੈਅ ਕਰਦੇ ਕਰਦੇ ਅੱਗੇ ਨਿਕਲਦੇ ਜਾਣਾ ਹੁੰਦਾ ਹੈ। ਜਿੱਦਾਂ ਫਲ ਦਾ ਕੰਮ ਹੁੰਦਾ ਹੈ ਵੀ ਫੁੱਲ ਤੋਂ ਪਹਿਲਾਂ ਫਲ ਬਣ, ਫੁੱਲ ਤੋਂ ਬਾਅਦ ਦੇ ਵਿੱਚ ਉਹਨੇ ਫਲ ਬਣ ਜਾਣਾ ਹੁੰਦਾ, ਸਿੱਖ ਦੇ ਕਰਮ ਨੇ ਹੌਲੀ ਹੌਲੀ ਉਹਨੂੰ ਜੀਵਨ ਮੁਕਤ ਵੱਲ ਲੈ ਕੇ ਜਾਣਾ ਹੁੰਦਾ ਹੈ, ਪਰ ਜੇ ਉਹ ਨਹੀਂ ਕਰ ਸਕਿਆ ਤਾਂ ਸਮਝ ਲਓ ਉਹ ਕਰਮ ਕਾਂਡਾਂ ਦੀ ਘੁੰਮਣ ਘੇਰੀ ਦੇ ਵਿੱਚ ਗਿਆ। ਇਹਦੇ ਬਾਰੇ ਤਾਂ ਸੰਸਾਰ ਦੀਆਂ 100 ਉਦਾਹਰਨਾਂ ਸਾਡੇ ਕੋਲ ਨੇ, ਤੁਹਾਨੂੰ ਬਹੁਤੇ ਇੱਦਾਂ ਵੀ ਲੱਗ ਜਾਣਗੇ। ਕਿਸੇ ਵੇਲੇ ਇੱਦਾਂ ਹੁੰਦਾ ਵੀ ਫੁੱਲ ਲੱਗੇ ਹੋਏ ਸੀ ਬਹੁਤ ਜ਼ਿਆਦਾ, ਪਰ ਬਾਰਿਸ਼ ਏਡੇ ਜ਼ੋਰ ਦੀ ਉਹਨੇ ਸਾਰੇ ਫੁੱਲ ਹੀ ਝਾੜ ਦਿੱਤੇ, ਜਿਹਦੇ ਫੁੱਲ ਹੀ ਝੜ ਗਏ ਉਹਨੂੰ ਫਲ ਕੀ ਪੈਣਾ ਸੀ, ਸਾਰਾ ਕੁਝ ਹੀ ਖਤਮ ਹੋ ਜਾਂਦਾ। ਇੱਦਾਂ ਹੀ ਬਹੁਤੇ ਕਰਮ ਕਾਂਡ ਫੁੱਲਾਂ ਤੱਕ ਵਾਲੇ ਨੇ ਪਰ ਫਲ ਨਹੀਂ ਲੱਗਣ ਦਿੰਦੇ ਜ਼ਿੰਦਗੀ, ਫਲ ਸ਼ਬਦ ਨੇ ਹੀ ਲਾਉਣਾ ਹੈ। ਗੁਰੂ ਕਿਰਪਾ ਕਰੇ, ਇਸ ਕਰਕੇ ਆਪਣਾ ਆਪਣਾ ਅਭਿਆਸ, ਆਪਣੀ ਆਪਣੀ